ਬਰੈਂਪਟਨ 'ਚ ਜਿਮ ਆਰਕਿਟਨ ਰਿਕ੍ਰੀਏਸ਼ਨ ਸੈਂਟਰ 'ਚ ਟਾਊਨ ਹਾਲ ਚੱਲ ਰਹੀ ਹੈ ਟਰੱਕਰਸ ਦੀ। ਉਹ ਟਰੱਕਰਸ ਜਿਨ੍ਹਾਂ ਨੇ ਇਹ ਕੁਛ ਮਹੀਨੇ ਪਹਿਲੇ ਵੀ ਇੱਕ ਪ੍ਰੋਟੈਸਟ ਕੀਤਾ ਸੀ ਜਿੱਥੇ ਵੇਜ ਥੈਫਟ ਮਿਸਕਲਾਸੀਫਿਕੇਸ਼ਨ ਦਾ ਮਤਲਬ ਟਰੱਕਰਸ ਕਹਿੰਦੇ ਕਿ ਉਹਨਾਂ ਦੀ ਜਿਹੜੀ ਐਜ਼ ਏ EMPLOYE ਨਹੀਂ ਰੱਖਿਆ ਜਾਂਦਾ, ਐਜ਼ ਏ ਕੰਟਰੈਕਟਰ ਰੱਖਿਆ ਜਾਂਦਾ। ਵੇਜ ਥੈਫਟ $40,000 ਤੋਂ ਵੱਧ ਉਹਨਾਂ ਨੇ ਕਿਹਾ ਕਿ ਟਰੱਕਰਸ ਨੇ ਕਿਹਾ, ਡਰਾਈਵਰਸ ਨੇ ਕਿ ਸਾਡੇ ਜਿਹੜੇ ਵੇਜਸ ਦੀ ਚੋਰੀ ਕੀਤੀ ਗਈ ਹੈ ਔਰ ਕੰਪਨੀਜ਼ ਦੇ ਨਾਮ ਵੀ ਲਿੱਤੇ ਆ। ਆਹ ਟਾਊਨ ਹਾਲ ਜਿਹਦੇ ਤੇ ਪ੍ਰੋਵਿੰਸ ਔਰ ਜਿਹੜੇ ਮਿਊਨਿਸਪਲ ਦੇ ਨੁਮਾਇੰਦੇ ਵੀ ਮੌਜੂਦ ਹੈ। ਸੋ ਇੱਥੇ ਗੱਲਬਾਤ ਕਰ ਰਹੇ ਹੈ ਕਿ ਵੇਜ ਦੀ ਚੋਰੀ ਦੇ ਲਈ ਸਰਕਾਰ ਜਿਹੜੀ ਹੈ ਕੈਨੇਡਾ ਨੂੰ ਲੈਂਡ ਆਫ ਓਪਰਚੁਨਿਟੀ ਤੋਂ ਲੈਂਡ ਆਫ ਐਕਸਪਲੋਇਟੇਸ਼ਨ ਨਾ ਬਣਾਏ। ਜਿਹੜੇ ਚੇਂਜਸ ਹੈ ਲਾਅਸ 'ਚ ਚਾਹੀਦੇ, ਫੈਡਰਲ ਦੇ ਲੇਬਰ ਪ੍ਰੋਗਰਾਮ 'ਚ ਚੇਂਜਸ ਲਿਆਏ ਜਾਣ ਔਰ ਅਮੈਂਡਮੈਂਟ ਜਲਦ ਤੋਂ ਜਲਦ ਕੀਤੀ ਜਾਣ ਤਾਂ ਕਿ ਐਕਸਪਲੋਇਟੇਸ਼ਨ ਨਾ ਕਿਸੇ ਵੀ EMPLOYE ਦੀ ਹੋਏ। ਅਸੀਂ ਚੱਲਦੇ ਹਾਂ ਟਾਊਨ ਹਾਲ ਔਰ ਗੱਲਬਾਤ ਕਰਦੇ ਹਾਂ ਟਰੱਕਰਸ ਨਾਲ। ਸਾਡੇ ਨਾਲ ਸੀਨੀਅਰ ਜਰਨਲਿਸਟ ਸਤਪਾਲ ਸਿੰਘ ਜੌਹਲ ਜਿਹੜੇ ਕਿ ਸਕੂਲ ਟਰਸਟੀ ਵੀ ਹੈ। ਸਤਪਾਲ ਜੀ, ਗੱਲਬਾਤ ਹੈ ਟਰੱਕਰਸ ਦੀ ਟਾਊਨ ਹਾਲ ਦੀ, ਗੱਲਬਾਤ ਹੈਗੀ ਵੇਜ ਥੈਫਟ ਦੀ। ਇਹਦੇ 'ਚ ਉਹਨਾਂ ਨੇ ਇਹ ਵੀ ਕਿਹਾ ਕਿ ਟਰੱਕਿੰਗ ਕੰਪਨੀਆਂ LMA ਵੇਚ ਰਹੀਆਂ। ਤੁਸੀਂ ਇਹ ਮੁੱਦਾ ਬਹੁਤ ਉਠਾਇਆ, LMA ਦਾ ਟੋਲ ਫ੍ਰੀ ਨੰਬਰ ਵੀ ਦਿੱਤੇ ਹੈ ਕਿ ਕਾਲ ਕਰੋ। ਕਿੰਨੀਆਂ ਲੋਕਾਂ ਨੇ ਕੰਪਲੇਂਟ ਕੀਤੀ ਹੈ ਤੇ ਹਾਲੇ ਵੀ ਇਹ ਬੰਦ ਨਹੀਂ ਹੋਇਆ ਇਸ਼ੂ? ਨਿਤਨ ਜੀ ਬਹੁਤ ਬਹੁਤ ਧੰਨਵਾਦ। ਵੈਸੇ ਮੇਰੇ ਕੋਲ ਨਾ ਰੈਕਡ ਆ, ਥੱਬਾ ਆ ਪੂਰਾ, ਵੀਡੀਓਜ਼ ਵੀ, ਬਾਕੀ ਸਾਰੀਆਂ ਰਿਕਾਰਡਿੰਗਸ ਵੀ ਤੇ ਡਾਕੂਮੈਂਟੇਸ਼ਨ ਵੀ ਕਿ ਭਈ ਅਸੀਂ ਅਹਿਮਦ ਹਸਨ ਮਿਨਿਸਟਰ ਰਹੇ ਆ, ਜੌਨ ਮੈਕੈਲਮ ਮਿਨਿਸਟਰ ਰਹੇ ਆ, ਨਵਦੀਪ ਬੈਂਸ ਮਿਨਿਸਟਰ ਰਹੇ ਆ, ਕਮਲ ਖੈਰਾ ਅਜੇ ਵੀ ਮਿਨਿਸਟਰ ਨੇ, ਰੂਬੀ ਸਹੋਤਾ। ਬਾਕੀ ਜਿੱਥੋਂ ਤੱਕ ਵੀ ਸਾਡੀ ਅਪਰੋਚ ਹੋ ਪਾਈ ਉਧਰ ਸੁਖ ਧਾਲੀਵਾਲ ਤੱਕ, ਬ੍ਰਿਟਿਸ਼ ਕੋਲੰਬੀਆ ਤੱਕ, ਵੀ ਇਹ LMI ਦਾ ਫਰਾਡ ਸਾਡੇ ਕੰਟਰੀ ਦੇ ਵਿੱਚ ਚੱਲ ਰਿਹਾ। ਅਦਰਵਾਈਜ਼ ਪੋਲੀਟੀਸ਼ੀਅਨਸ ਕਹਿੰਦੇ ਆ ਵੀ ਸਾਨੂੰ ਕੀੜੀ ਵੀ ਤੁਰੀ ਜਾਂਦੀ ਦਿਸਦੀ ਆ, ਪਰ ਜਾਣੀ ਕਿ ਕਰਪਸ਼ਨ ਦਾ ਇਹ ਜਿੰਨ ਜਿਹੜਾ ਇਹਨਾਂ ਨੂੰ ਦੱਸਿਆ ਵੀ ਨਹੀਂ ਦਿਸਦਾ। ਇਹ ਬੜੀ ਆਪਣੇ ਆਪ ਵਿੱਚ ਹੈਰਾਨਕੁਨ ਗੱਲ ਆ। ਦੂਸਰਾ ਨਿਤਨ ਜੀ, ਮੈਂ ਇਹ ਸਮਝਦਾ ਕਿ ਇਸ ਤਰ੍ਹਾਂ ਦੇ ਜਿਹੜੇ ਇਵੈਂਟਸ ਹੁੰਦੇ ਆ ਟਰੱਕਰਸ ਦੇ, ਉਹਨਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਨ ਲਈ ਵੈਲਕਮ ਆ ਵੀ ਆਪਾਂ ਸਾਰੇ ਉੱਥੇ ਪੋਲੀਟੀਸ਼ੀਅਨਸ ਆਉਣ। ਪਰ ਮੈਂ ਹੈਰਾਨ ਆ ਵੀ ਅਜੇ ਤੱਕ ਇਹ ਸਾਰੇ ਪੋਲੀਟੀਸ਼ੀਅਨਸ ਨੂੰ, ਮਿਨਿਸਟਰ ਨੂੰ, ਆਪੋਜੀਸ਼ਨਸ ਦੇ MPs ਨੂੰ ਸਾਰਾ ਪਤਾ ਵੀ ਸਾਡੇ ਮੁਲਕ ਦੇ ਵਿੱਚ LMI ਦਾ ਫਰਾਡ ਚੱਲ ਰਿਹਾ, ਪਰ ਅਜੇ ਤੱਕ ਹਾਊਸ ਆਫ ਕਾਮਨਸ ਦੇ ਵਿੱਚ ਜ਼ਰੂਰਤ ਨਹੀਂ ਪਈ ਕਿਸੇ ਦੀ ਇਹਦੇ ਵਿਰੁੱਧ ਬੋਲਣ ਦੀ, ਆਵਾਜ਼ ਉਠਾਉਣ ਦੀ। ਸੋ ਇਹ ਆਪਣੇ ਆਪ ਦੇ ਵਿੱਚ ਜਿਹੜੀ ਇਹ ਭੇਦ ਭਰੀ ਚੁੱਪ ਹੈ ਇਸ ਕਰਪਸ਼ਨ ਦੇ ਬਾਰੇ, ਇਹ ਬੜੀ ਹੈਰਾਨਕੁਨ ਹੈ। ਸੋ ਮੈਂ ਸਮਝਦਾ ਜੀ ਵੀ ਹਾਊਸ ਆਫ ਕਾਮਨਸ ਦੇ ਵਿੱਚ ਜਿਹੜਾ ਇਹ ਚੁੱਪ ਆ LMI ਦੇ ਫਰਾਡ ਦੇ ਬਾਰੇ 'ਚ ਟੁੱਟਣੀ ਚਾਹੀਦੀ ਹੈ। ਲਿਬਰਲ ਪਾਰਟੀ ਦੇ MP ਭਾਵੇਂ ਬੋਲਣ, ਉਹਨਾਂ ਨੇ ਤੇ ਚਲੋ ਸਰਕਾਰੀ ਧਿਰਾਂ ਨਹੀਂ ਬੋਲਣੀ। ਇੱਥੋਂ ਤੱਕ ਕਿ ਪ੍ਰਾਈਮ ਮਿਨਿਸਟਰ ਨੂੰ ਵੀ ਅਸੀਂ ਡੀਟੇਲ ਦੇ ਵਿੱਚ ਲਿਖ ਕੇ ਭੇਜਿਆ ਹੋਇਆ। ਉਸ ਲਿਖਤ ਦੀ ਕਾਪੀ ਅਸੀਂ ਮਿਨਿਸਟਰ ਕਮਲ ਖੈਰਾ ਨੂੰ ਵੀ ਪ੍ਰੋਵਾਈਡ ਕਰਾਈ ਹੋਈ ਹੈ। ਸੋ ਮੈਂ ਨਹੀਂ ਇਹ ਸਮਝ ਸਕਦਾ ਵੀ ਇਹਨਾਂ ਨੂੰ ਪਤਾ ਨਹੀਂ ਹੈਗਾ। ਜੇ ਇਹਨਾਂ ਨੂੰ ਕੀੜੀ ਤੁਰੀ ਜਾਂਦੀ ਦਿਸਦੀ ਹੈ ਤੇ ਇਹ ਜਿੰਨ ਜਿਹੜਾ ਇਹ ਦੱਸਿਆਂ ਤੇ ਪਤਾ ਲੱਗਣਾ ਚਾਹੀਦਾ ਸੀਗਾ, ਜਿਹੜਾ ਕਿ ਅਜੇ ਤੱਕ ਕਿਸੇ ਵੀ MP ਨੇ ਜਾਂ ਕਿਸੇ ਪਾਰਟੀ ਦੇ ਲੀਡਰ ਨੇ, ਲਿਬਰਲ ਹੋਵੇ, ਕੰਜ਼ਰਵੇਟਿਵ ਹੋਵੇ, NDP ਹੋਵੇ, ਵੀ ਇਹ LMI ਦੇ ਫਰਾਡ ਦੇ ਬਾਰੇ 'ਚ ਜਿਹੜੀ ਭੇਦ ਭਰੀ ਚੁੱਪ ਹੈ ਇਹ ਹਾਊਸ ਆਫ ਕਾਮਨਸ ਦੇ ਵਿੱਚ ਟੁੱਟਣੀ ਚਾਹੀਦੀ ਹੈ। ਇਹੋ ਜਿਹੇ ਫੰਕਸ਼ਨਾਂ ਦੇ ਵਿੱਚ ਆਇਆ ਤਦੇ ਹੀ ਸਾਰਥਕ ਹੈ ਜੇ ਇਹ ਵਰਕਰਸ ਜਿਹੜੇ ਐਕਸਪਲੋਇਟੇਸ਼ਨ ਦਾ ਸ਼ਿਕਾਰ ਹੋ ਰਹੇ ਆ ਨਿਤਨ ਜੀ, ਵੀ ਉਹਨਾਂ ਦੀ ਆਵਾਜ਼, ਜੇ ਇਹ ਮਸਲਾ ਇੰਨਾ ਸਾਲੋ ਸਾਲ ਨਹੀਂ ਹੱਲ ਹੋ ਰਿਹਾ ਤੇ ਆਪਾਂ ਨੂੰ ਪਤਾ ਵੀ ਹੁਣ ਤੱਕ ਜਿਹੜੀ ਐਕਸਪਲੋਇਟੇਸ਼ਨ ਇਹ ਹੋ ਪਾ ਰਹੀ ਹੈ, ਇਹ ਫੈਡਰਲ ਗਵਰਨਮੈਂਟ ਦਾ ਜਿਹੜਾ ਇਹ ਫਲਾਡ ਸਿਸਟਮ ਹੈ, ਜਿਹੜਾ ਇਹ LMI ਦਾ ਅਪਰੂਵਲ ਸਿਸਟਮ ਹੈ, ਪੂਰੀ ਤਰ੍ਹਾਂ ਨੁਕਸਦਾਰ ਹੈ। ਉਹਨੂੰ ਫਿਕਸ ਕਰਨ ਲਈ 7 ਸਾਲ ਦਾ ਸਮਾਂ ਬਹੁਤ ਸੀ। 7 ਸਾਲ ਦਾ ਰੈਕਡ ਤਾਂ ਮੇਰੇ ਕੋਲ ਆ ਵੀ ਅਸੀਂ ਇਹਨਾਂ ਨੂੰ ਦੱਸ ਰਹੇ ਹਾਂ। ਸੋ ਇਹ ਜੇ ਨਹੀਂ ਕਰ ਰਹੇ ਤੇ ਹੁਣ ਮੈਂ ਇਹ ਸਿੱਟਾ ਕੱਢ ਰਿਹਾ ਵੀ ਜਿਹੜੀ ਮੌਜੂਦਾ ਗਵਰਨਮੈਂਟ ਹੈ ਇਹਨੂੰ ਇਹ ਫਿਕਸ ਨਹੀਂ ਕਰਨਾ ਚਾਹੁੰਦੀ, ਤੇ ਫਿਰ ਆਪੋਜੀਸ਼ਨ ਦਾ ਹੋਰ ਵੀ ਵੱਡਾ ਫਰਜ਼ ਬਣ ਜਾਂਦਾ ਵੀ ਇਹਦੇ ਖਿਲਾਫ ਬਾਕੀ ਸਭ ਥਾਵਾਂ ਤੇ ਵੀ ਫੰਕਸ਼ਨਾਂ 'ਚ ਵੀ ਜਾਓ, ਪਰ ਹਾਊਸ ਆਫ ਕਾਮਨਸ ਦੇ ਵਿੱਚ ਇਹਦੇ ਖਿਲਾਫ ਜ਼ਰੂਰ ਆਵਾਜ਼ ਉੱਠਣੀ ਚਾਹੀਦੀ ਹੈ। ਸਤਪਾਲ ਜੀ, ਆਖਰੀ 'ਚ ਤੁਸੀਂ ਸੀਨੀਅਰ ਜਰਨਲਿਸਟ ਹੋ, ਗੱਲਬਾਤ ਕਰਦੇ ਹੋ ਇਸ਼ੂਜ਼ ਤੇ, ਮੁੱਦਿਆਂ ਤੇ। ਇਹ ਵੀ ਦੇਖਿਆ ਗਿਆ ਹੈ ਬਹੁਤ ਵਾਰ ਜਿਹੜਾ ਜਰਨਲਿਸਟ ਗੱਲ ਕਰਦਾ ਇਸ਼ੂਜ਼ ਤੇ, ਕੈਨੇਡੀਅਨ ਕੋਲ ਇਨਫਲੇਸ਼ਨ ਦਾ, ਵੇਜ ਥੈਫਟ ਦਾ, ਆ ਬਣਾਏ ਹੋਏ ਨਹੀਂ ਆ ਇਹਨਾਂ ਦੇ, ਲੋਕਾਂ ਦੇ ਆਪਣੇ ਇਸ਼ੂ ਹੈ। ਜਦ ਕੋਈ ਗੱਲ ਕਰਦਾ ਤੇ ਕਾਫੀ ਪਾਰਟੀਆਂ ਵਾਲੇ ਕਹਿੰਦੇ ਆ ਆਹ ਜਰਨਲਿਸਟ ਨਾ ਇੱਕ ਸਾਈਡਡ ਹੈ, ਤੁਸੀਂ ਇਸ਼ੂ ਤੇ ਗੱਲ ਨਹੀਂ ਕਰ ਸਕਦੇ। ਕੀ ਜਰਨਲਿਸਟ, ਇਹ ਵੀ ਇੱਕ ਕੰਸਰਨ ਹੈ। ਆਪਣੀ ਕਮਿਊਨਿਟੀ 'ਚ ਇਹ ਚੱਲਦਾ ਹੈ ਕਿ ਜਿਹੜਾ ਵੀ ਜਰਨਲਿਸਟ ਗੱਲ ਕਰਦਾ, ਕੋਈ ਰੇਡੀਓ ਟਾਕ ਸ਼ੋ, ਕੋਈ ਹੋਰ, ਉਹ ਕਿਹਾ ਜਾਂਦਾ ਵਨ ਸਾਈਡਡ ਹੈ ਕਿਉਂਕਿ ਆ ਗਲਤ ਇਮੇਜ ਦਿਖਾ ਰਿਹਾ। ਸੋ ਇਮੇਜ ਐਕਚੁਅਲ ਕੀ ਹੈ ਕੈਨੇਡਾ ਦੀ ਅੱਜ ਦੀ, ਤੁਸੀਂ ਇਹਦੇ ਬਾਰੇ ਦੱਸੋ। ਨਹੀਂ ਜੀ ਨਿਤਨ ਜੀ, ਤੁਸੀਂ ਨੰਬਰ 1 ਹੋ। ਸੋ ਸਾਨੂੰ ਪਤਾ ਹੈ ਕਿ ਤੁਸੀਂ ਜੀ ਸਦਾ ਮੁੱਦਿਆਂ ਦੀ ਗੱਲ ਕਰਦੇ ਹੋ ਤੇ ਪ੍ਰਾਈਮ ਏਸ਼ੀਆ ਟੈਲੀਵਿਜ਼ਨ ਦੀ ਵੀ ਇਸ ਗੱਲੋਂ ਅਸੀਂ ਸਿਫਤ ਕਰਦੇ ਹਾਂ ਕਿਉਂਕਿ ਅਸੀਂ ਵੀ ਇਹ ਚੀਜ਼ ਐਕਸਪੀਰੀਅੰਸ ਕੀਤੀ ਆ। ਜਦੋਂ LMI ਦੀ ਐਕਸਪਲੋਇਟੇਸ਼ਨ ਦਾ ਸ਼ਿਕਾਰ ਹੋ ਰਹੇ ਵਿਕਟਮਸ ਦਾ ਇਸ਼ੂ ਅਸੀਂ ਉਠਾਉਂਦੇ ਹਾਂ, MP ਸਾਹਿਬਾਨ ਹੈ ਨਾ, ਉਹ ਸਾਡੇ ਨਾਲ ਕਈ ਵਾਰੀ ਨਾਰਾਜ਼ ਹੋ ਜਾਂਦੇ ਆ। ਸਾਨੂੰ ਪਤਾ ਵੀ ਜਸਟਿਨ ਟਰੂਡੋ ਉਹੀ ਨੇ ਜਿਨ੍ਹਾਂ ਦੇ ਨਾਲ ਅਸੀਂ ਇੰਟਰਵਿਊ ਕੀਤਾ ਸੀਗਾ। ਅਸੀਂ ਲਿਬਰਲ ਪਾਰਟੀ ਦੇ ਕਿਸੇ ਪੋਲੀਟੀਸ਼ੀਅਨ ਦੇ, ਕੰਜ਼ਰਵੇਟਿਵ ਦੇ, NDP ਦੇ ਕਿਸੇ ਖਿਲਾਫ ਨਹੀਂ। ਅਸੀਂ ਤਾਂ ਜੇ ਵਿਕਟਮਸ ਇੱਥੇ
ਕੈਨੇਡਾ ਨੰਬਰ 1 ਦੁਨੀਆ ਦਾ ਦੇਸ਼ ਹੈ, ਇੱਥੇ ਲੋਕ ਸੁਪਨਾ ਲੈ ਕੇ ਆਉਣ ਤੇ ਸੁਪਨਾ ਲੈ ਕੇ ਲੋਕਾਂ ਨੂੰ ਇੱਥੇ ਲੁੱਟਿਆ ਜਾ ਰਿਹਾ ਹੋਵੇ ਤੇ ਸਾਡੀ ਐਮਪੀ ਸਾਹਿਬਾਨ ਕਿਸੇ ਵੀ ਪਾਰਟੀ ਦੇ ਉਹਦੇ ਬਾਰੇ ਬੋਲ ਨਾ ਰਹੇ ਹੋਣ, ਉਹ ਵੀ ਉਦੋਂ ਜਦੋਂ ਕਿ ਉਹਨਾਂ ਸਾਰਿਆਂ ਨੂੰ ਮੰਤਰੀਆਂ ਤੱਕ ਨੂੰ, ਪ੍ਰਧਾਨ ਮੰਤਰੀ ਤੱਕ ਨੂੰ ਦੱਸਿਆ ਹੋਇਆ ਹੋਵੇ। ਸੋ ਇਹ ਉਹ ਜਸਟਿਨ ਟਰੂਡੋ ਸਾਡੇ ਪ੍ਰਾਈਮ ਮਿਨਿਸਟਰ ਜਿਹੜੇ 2015 ਤੋਂ ਪਹਿਲਾਂ ਕਹਿੰਦੇ ਹੁੰਦੇ ਸੀਗੇ, ਉਸ ਤੋਂ ਬਾਅਦ 'ਚ ਵੀ ਥੋੜ੍ਹੀ ਦੇਰ ਉਹ ਕਹਿੰਦੇ ਰਹੇ ਵੀ ਜਰਨਲਿਸਟ ਜਿਹੜਾ ਹਰ ਕਿਸਮ ਦਾ ਸਵਾਲ ਪੁੱਛਣ ਦਾ ਉਹਨਾਂ ਦਾ ਰਾਈਟ ਆ, ਉਹਨਾਂ ਨੂੰ ਪੁੱਛਣ ਦੀ ਫਰੀਡਮ ਹੋਣੀ ਚਾਹੀਦੀ ਹੈ। ਪਰ ਹੁਣ ਅਸੀਂ ਐਕਸਪੀਰੀਅੰਸ ਕਰ ਰਹੇ ਹਾਂ ਕਿ ਜਦੋਂ ਜਰਨਲਿਸਟ ਮੁੱਦਿਆਂ ਦੀ ਗੱਲ ਕਰੇਗਾ, ਜਿਹੜੀ ਗੱਲ ਉਹਨਾਂ ਨੂੰ ਨਹੀਂ ਜੱਚਦੀ, ਜਿਹਦੇ ਬਾਰੇ ਉਹਨਾਂ ਨੇ ਨਹੀਂ ਬੋਲਣਾ, ਉਹ ਜਾਂ ਤਾਂ ਕਹਿ ਦੇਣਗੇ ਵੀ ਸਾਨੂੰ ਇਹਦੇ ਬਾਰੇ ਪਤਾ ਨਹੀਂ ਜੀ, ਸਾਨੂੰ ਲੋਕਾਂ ਨੇ ਅਜੇ ਈਮੇਲ ਨਹੀਂ ਲਿਖੀ ਜੀ, ਸਾਨੂੰ ਲੋਕਾਂ ਨੇ ਅਜੇ ਟੈਲੀਫੋਨ ਨਹੀਂ ਕੀਤਾ ਜੀ। ਸੋ ਲੋਕਾਂ ਨੂੰ ਵੀ ਜਦੋਂ ਅਸੀਂ ਕਹਿੰਦੇ ਵੀ ਭੈਣ ਭਰਾਓ ਈਮੇਲ ਕਰ ਦਿਓ, ਇਹਨਾਂ ਨੂੰ ਫੋਨ, ਇਹਨਾਂ ਨੂੰ ਦੱਸ ਦਿਓ, ਤੇ ਉਹ ਦੱਸਿਆ ਵੀ ਵੈਸੇ ਲੋਕਾਂ ਦੀ ਵੀ ਥੋੜ੍ਹੀ ਸੁਸਤ ਚਾਲ ਮੈਨੂੰ ਲੱਗੀ ਹੈ ਜੀ ਇਸ ਸਾਰੀ ਸਟਰਗਲ ਦੇ ਵਿੱਚ। ਮੈਂ ਤੇ 7 ਸਾਲ ਦੇ ਵਿੱਚ ਦੇਖਿਆ ਬਹੁਤ ਸਾਰੇ ਲੋਕ ਸਾਡੇ ਨਾਲ ਪ੍ਰੋਮਿਸ ਕਰਦੇ ਆ ਕਿ ਅਸੀਂ ਈਮੇਲ ਕਰਾਂਗੇ, ਫੋਨ ਕਰਾਂਗੇ, ਜਦੋਂ ਅਸੀਂ ਐਮਪੀ ਸਾਹਿਬਾਨਾਂ ਨੂੰ ਪੁੱਛਦੇ ਹਾਂ ਵੀ ਕਿੰਨਿਆਂ ਨੇ ਕੀਤਾ ਤੇ ਕਿਸੇ ਨੇ ਵੀ ਨਹੀਂ ਕੀਤਾ, ਕਿਤੇ ਇੱਕਾ ਦੁੱਕਾ ਤੋਂ ਛੱਡ ਕੇ। ਸੋ ਇਸ ਕਰਕੇ ਲੋਕਾਂ ਦੇ ਵੱਲੋਂ ਆਵਾਜ਼ ਇਹਨਾਂ ਐਮਪੀ ਸਾਹਿਬਾਨਾਂ ਨੂੰ ਨਾ ਗਈ ਹੋਣ ਕਰਕੇ ਵੀ ਸ਼ਾਇਦ ਇਹ ਸਮਝਦੇ ਆ ਵੀ ਲੋੜ ਨਹੀਂ ਇਹਦੇ ਖਿਲਾਫ ਆਵਾਜ਼ ਉਠਾਉਣ ਦੀ, ਕਿਉਂਕਿ ਜਿਹੜੇ ਵਿਕਟਮਸ ਨੇ ਉਹ ਸ਼ਾਇਦ ਵੋਟਰ ਨਹੀਂ ਹੈਗੇ ਅਜੇ। ਸੋ ਇਸ ਕਰਕੇ ਸਾਰੇ ਪੋਲੀਟੀਸ਼ੀਅਨਸ ਨੂੰ, ਕਿਸੇ ਵੀ ਪਾਰਟੀ ਦੇ ਹੋਣ, ਇਲੈਕਟਡ ਨੇ ਜਿਹੜੇ ਐਮਪੀ ਸਾਹਿਬਾਨ, LMIA ਦੇ ਫਰਾਡ ਦੇ ਬਾਰੇ ਹਾਊਸ ਆਫ ਕਾਮਨਸ ਪ੍ਰੋਪਰ ਪਲੇਸ ਆ ਬੋਲਣ ਵਾਸਤੇ। ਸਤਪਾਲ ਜੀ, ਥੈਂਕ ਯੂ ਵੈਰੀ ਮਚ। ਪ੍ਰਾਈਮ ਏਸ਼ੀਆ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸੁਖਰਾਜ ਸਿੰਘ ਸੰਧੂ ਤੇ ZCTA ਦੀ ਪੂਰੀ ਟੀਮ ਵੱਲੋਂ, ਜਿਮੀ ਨਾਗਰਾ ਹੋਣਾ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਅੱਜ ਜਿਸ ਤਰ੍ਹਾਂ ਕਿ ਆਪਾਂ ਪਿਛਲੇ ਦਿਨਾਂ ਦੇ ਵਿੱਚ ਜਸਟਿਸ ਫॉर ਟਰੱਕ ਡਰਾਈਵਰ ਨਾਂ ਦੀ ਇੱਕ ਜਿਹੜੀ ਕੰਪੇਨ ਜਿਹੜੀ ਹੈਗੀ ਆ AZ ਕੈਨੇਡੀਅਨ ਟਰੱਕਰ ਐਸੋਸੀਏਸ਼ਨ ਤੇ ਕਮਿਊਨਿਟੀ ਸਰਵਿਸਿਜ਼ ਆਫ ਪੀਲ ਦੇ ਸਹਿਯੋਗ ਦੇ ਨਾਲ ਇੱਕ ਕੰਪੇਨ 'ਚ ਜਿਹੜੀ ਆ ਲਾਂਚ ਕੀਤੀ ਗਈ ਸੀਗੀ, ਔਰ ਉਹਦੀ ਅੱਜ ਜਿਹੜੀ ਫਸਟ ਟਾਊਨ ਹਾਲ ਮੀਟਿੰਗ ਆ। ਔਰ ਇਸ ਮੀਟਿੰਗ ਦਾ ਜਿਹੜਾ ਮੇਨ ਮੁੱਖ ਏਜੰਡਾ ਜਿਹੜਾ ਹੈਗਾ ਵੇਜਸ ਥੈਫਟ ਨੂੰ ਲੈ ਕੇ ਆ, ਜਿਹੜਾ ਕਿ ਪਿਛਲੇ ਆਪਾਂ ਦੇਖੀਏ ਕਿ 2 ਸਾਲ ਤੋਂ ਬਹੁਤ ਵੱਡੇ ਪੱਧਰ ਦੇ ਉੱਤੇ ਸਪੈਸ਼ਲੀ ਜਿਹੜੇ ਨਵੇਂ ਡਰਾਈਵਰਸ ਆ, ਸਪੈਸ਼ਲੀ ਜੇ ਮੈਂ ਕਹਾਂ ਕਿ ਜਿਹੜੇ ਸਾਡੇ ਬੱਚੇ ਬੱਚੀਆਂ ਇੰਟਰਨੈਸ਼ਨਲ ਸਟੂਡੈਂਟ ਇਸ ਸੋਹਣੇ ਐਂਡ ਪ੍ਰੋਫੈਸ਼ਨਲ ਤੇ ਵਧੀਆ ਕਿੱਤੇ ਦੇ ਵਿੱਚ ਉਹ ਇੱਥੇ ਟਰੱਕਿੰਗ ਦੇ ਵਿੱਚ ਆਏ ਆ, ਉਹਨਾਂ ਦੇ ਨਾਲ ਇਹ ਵੇਜਸ ਥੈਫਟ ਨੂੰ ਲੈ ਕੇ ਕਾਫੀ ਕੁਛ ਜਿਹੜਾ ਉਹਨਾਂ ਦੀਆਂ ਤਨਖਾਹਾਂ ਨੂੰ ਮਾਰਨ ਦਾ ਅੱਜ ਕਾਫੀ ਸਾਰੇ ਜਿਹੜੇ ਆ ਵਿਕਟਮਾਈਜ਼ ਜਿਹੜੇ ਬੱਚੇ ਬੱਚੀਆਂ ਜਿਹੜੇ ਟਰੱਕਰਸ ਆ ਇੱਥੇ ਨਵੇਂ ਉਹ ਬੋਲੇ ਆ। ਔਰ ਮੈਂ ਇਹ ਵੀ ਨਾਲ ਕਹਿੰਦਾ ਚੱਲਾਂ ਕਿ ਮੇਰੀ ਕਮਿਊਨਿਟੀ ਦੇ ਵਿੱਚ ਬਹੁਤ ਚੰਗੇ ਫਲੀਟ ਜਿਹੜੇ ਆ ਵੈਲ ਮੈਨੇਜ ਰਨ ਕਰਦੇ ਆ, ਔਰ ਜਿਨ੍ਹਾਂ ਨੇ ਇਹ ਸਾਨੂੰ ਪੁਰਾਣੇ ਟਰੱਕਰਸ ਨੂੰ, ਨਵੇਂ ਟਰੱਕਰਸ ਨੂੰ ਅਕੋਮੋਡੇਟ ਕਰਦੇ ਆ ਤੇ ਇੱਕ ਵਧੀਆ ਮੈਨੇਜਮੈਂਟ ਦੇ ਨਾਲ ਜਿਹੜਾ ਵਧੀਆ ਉਹ ਫਲੀਟਸ ਨੂੰ ਰਨ ਕਰਦੇ ਆ ਤੇ ਰੁਜ਼ਗਾਰ ਜਿਹੜਾ ਉਹ ਹਜ਼ਾਰਾਂ ਹੀ ਟਰੱਕਰਸ ਨੂੰ ਉਹਨਾਂ ਨੇ ਦਿੱਤਾ ਆ। ਪਰ ਇਸੇ ਹੀ ਸੰਦਰਭ ਦੇ ਵਿੱਚ ਆਪਾਂ ਜਿਹੜੇ ਕੁਛ ਜਿਹੜੇ ਬਦਨਾਮ ਹੋ ਚੁੱਕੇ ਫਲੀਟ ਆ, ਜਿਨ੍ਹਾਂ ਦੇ ਕਾਰੋਬਾਰ ਤਾਂ ਉਹ ਲੱਖਾਂ ਡਾਲਰਸ ਦੇ ਵਿੱਚ ਕਰਦੇ ਆ, ਬਟ ਹਜ਼ਾਰਾਂ ਡਾਲਰਾਂ ਦੀ ਪੇ ਜਿਹੜੀ ਆ ਡਰਾਈਵਰਸ ਦੀ ਮਾਰ ਕੇ ਮੁੜ ਕੇ ਉਹ ਕਮਿਊਨਿਟੀ ਦੇ ਤਰਾਸਦੀ ਦੇ ਪਾਤਰ ਬਣਦੇ ਆ, ਹਾਸੇ ਦੇ ਪਾਤਰ ਬਣਦੇ ਆ। ਸੋ ਪਲੀਜ਼ ਆਪਾਂ ਰਿਕੁਐਸਟ ਕਰਦੇ ਆ ZCTA ਵੱਲੋਂ ਔਰ ਸਾਰੀਆਂ ਜਿੰਨੀਆਂ ਸੁਹਿਰਦ ਐਸੋਸੀਏਸ਼ਨਾਂ ਵੱਲੋਂ ਕਿ ਇੱਦਾਂ ਦੀ ਬੈਡ ਪ੍ਰੈਕਟਿਸ ਨੂੰ ਜਿਹੜਾ ਰੋਕਿਆ ਜਾਵੇ, ਔਰ ਸਪੈਸ਼ਲੀ ਇਸ ਸਾਰੇ ਕਾਸੇ ਦੇ ਵਿੱਚੋਂ ਜਿੰਨੇ ਕੇਸਿਸ 400 ਤੋਂ ਵੱਧ ਟਰੱਕਰਸ ਜਿਹੜੇ ਆ ਪੇ ਨੂੰ ਲੈ ਕੇ ਆ, ਉਹਦੇ ਵਿੱਚੋਂ ਜਿਹੜੀ ਗੱਲ ਮੇਨ ਨਿਕਲ ਕੇ ਆਈ ਆ, ਕਿਤੇ ਨਾ ਕਿਤੇ ਸਾਡੇ ਜਿਹੜੇ ਆ ਲੇਬਰ ਲਾਜ਼ ਜਿਹੜੇ ਆ ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਖਾਮੀਆਂ ਹੈਗੀਆਂ ਆ। ਸੋ ਸਾਡੇ ਜਿਹੜੇ ਬਿਊਰੋਕਰੇਟਸ ਆ, ਸਰਕਾਰੀ ਨੁਮਾਇੰਦੇ ਆ, ਸਾਡੇ MP ਆ, MPP ਆ, ਸਾਰਿਆਂ ਨੂੰ ਇੱਕ ਸੁਹਿਰਦਤਾ ਦੇ ਨਾਲ ਜਿਹੜਾ ਆ ਬੈਠ ਕੇ ਇਹਦੇ ਵਿੱਚ ਜੇ ਅਮੈਂਡਮੈਂਟਸ ਦੀ ਲੋੜ ਆ ਨਾ ਲਾਜ਼ ਦੇ ਵਿੱਚ, ਤੇ ਬਿਲਕੁਲ ਇਹਨਾਂ ਦੇ ਵਿੱਚ ਛੇਤੀ ਤੋਂ ਛੇਤੀ ਅਮੈਂਡਮੈਂਟਸ ਕੀਤੀਆਂ ਜਾਣੀਆਂ ਤਾਂ ਕਿ ਇੱਕ ਜਿਹੜਾ ਵਰਕਰ ਆ ਉਹਦੀ ਜਿਹੜੀ ਮਿਹਨਤ ਦੀ ਜਿਹੜੀ ਉਹਦੀ ਇਹ ਬੇਸਿਸ ਹੈਗੀਆਂ ਆ ਉਹ ਇਸ ਤਰ੍ਹਾਂ ਤਰੀਕੇ ਦੇ ਨਾਲ ਖੱਜਲ ਖੁਆਰੀ ਵੱਲ ਨਾ ਜਾਣ, ਔਰ ਜਿਹੜੇ ਟਰੱਕਰਸ ਨੂੰ ਆ ਇੱਦਾਂ ਦੀਆਂ ਟਾਊਨ ਹਾਲ ਮੀਟਿੰਗ ਕਰਕੇ ਆਪਣੀ એનર્ਜੀ ਜਿਹੜੀ ਆ ਉਹ ਵੇਸਟ ਨਾ ਕਰਨੀ ਪਵੇ, ਔਰ ਟਰੱਕਰ ਜਿਹੜੇ ਆਪਣੀ એનર્ਜੀ ਰੋਡਸ ਤੇ ਲੋਡਸ ਤੇ ਔਰ ਕੰਟਰੀ ਦੀ ਜਿਹੜੀ ਆ ਤਰੱਕੀ ਨੂੰ ਲੈ ਕੇ ਉਸ ਪਾਸੇ ਲਾਉਣ। ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅਸੀਂ ਅੱਜ ਇੱਥੇ ਪਹੁੰਚੇ ਹਾਂ, ਇਹ ਇੱਕ ਵੇਜ ਥੈਫਟ ਦੇ ਉੱਤੇ ਵੇਜ ਥੈਫਟ ਦੇ ਉੱਪਰ ਟਾਊਨ ਹਾਲ ਹੋ ਰਹੀ ਆ। ਸੋ ਅਸੀਂ ਸਭ ਤੋਂ ਪਹਿਲਾਂ ਤਾਂ ਇੱਥੇ ਜਿੰਨੇ ਵੀ ਮੀਡੀਆ ਦੇ ਬੰਦੇ ਪਹੁੰਚੇ ਆ ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਅਸੀਂ ਥੈਂਕ ਯੂ ਕਰਨਾ ਚਾਹੁੰਦੇ ਹਾਂ। ਤੇ ਨਾਲ ਅਸੀਂ ਜਿੰਨੇ ਵੀ ਜਿਹੜੇ ਚੰਗੇ ਫਲੀਟ ਆ ਉਹਨਾਂ ਨੂੰ ਪਹਿਲਾਂ ਤਾਂ ਮੁਬਾਰਕਬਾਦ ਦੇਣਾ ਚਾਹੁੰਦੇ, ਜਿਹੜੇ ਟਾਈਮ ਸਿਰ ਲੋਕਾਂ ਨੂੰ ਵੇਜਸ ਐਕਚੁਅਲ ਪੇ ਕਰਦੇ ਆ ਔਰ ਆਪਣੀ ਸਾਡੀ ਕਮਿਊਨਿਟੀ ਦਾ ਐਕਚੁਅਲ ਦੇ ਵਿੱਚ ਨਾਮ ਉੱਚਾ ਕਰ ਰਹੇ ਆ। ਤੇ ਕੁਛ ਇੱਦਾਂ ਦੇ ਬੰਦੇ ਵੀ ਹੈਗੇ ਆ, ਕੁਛ ਇੱਦਾਂ ਦੇ ਫਲੀਟਸ ਵੀ ਹੈਗੇ ਆ ਜਿਹੜੇ ਬਈ ਮਿਲੀਅਨਸ ਆਫ ਡਾਲਰ ਦਾ ਬਿਜ਼ਨਸ ਕਰਕੇ ਤੇ ਹਜ਼ਾਰਾਂ ਕੁ ਡਾਲਰਾਂ ਦੇ ਪਿੱਛੇ ਲੋਕਾਂ ਨੂੰ ਤੰਗ ਕਰ ਰਹੇ ਆ। ਸੋ ਮੇਰੀ ਉਹਨਾਂ ਸਭ ਨੂੰ ਐਕਚੁਅਲ ਦੇ ਵਿੱਚ ਅਪੀਲ ਆ ਕਿ ਪਲੀਜ਼ ਹਰ ਬੰਦੇ ਨੂੰ ਵੈਲ ਟਰੀਟ ਕਰੋ ਤੇ
ਗੌਰਮੈਂਟ ਨੂੰ ਵੀ ਅਪੀਲ ਆ ਵੀ ਇਹਦੇ ਵਿੱਚ ਕੁਛ ਨਾ ਕੁਛ ਤੁਸੀਂ ਚੇਂਜਸ ਲੈ ਕੇ ਆਓ, ਇਹਦੇ ਵਿੱਚ ਕੁਛ ਹਾਰਡ ਕੌਨਸੀਕੁਐਂਸਿਸ ਕ੍ਰੀਏਟ ਕਰੋ ਵੀ ਜਿਹਦੇ ਨਾਲ ਐਕਚੁਅਲ ਦੇ ਵਿੱਚ ਵੇਜ ਥੈਫਟ ਰੁਕ ਜਾਵੇ। ਤੇ ਅਦਰ ਥਿੰਗ ਜਿਹੜੀ ਆ ਮਿਸਕਲਾਸੀਫਿਕੇਸ਼ਨ, ਜਿਹੜਾ ਬਿਗੇਸਟ ਰੀਜ਼ਨ ਆ ਮਿਸਕਲਾਸੀਫਿਕੇਸ਼ਨ ਦੇ ਕਰਕੇ, ਕਿਉਂਕਿ ਜਿਹੜਾ ਕੋਈ ਵੀ ਬੰਦਾ ਤੁਹਾਨੂੰ ਮਿਸਕਲਾਸੀਫਾਈ ਕਰ ਰਿਹਾ ਆ ਐਜ਼ ਏ EMPLOYEE, ਤੇ ਉਹਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਇਹ ਕ੍ਰੀਏਟ ਹੋ ਜਾਂਦੀ ਆ ਕਿ ਤੁਹਾਡੇ ਜਿਹੜੇ ਵਰਕਰ ਰਾਈਟਸ ਆ ਉਹ ਟੋਟਲੀ ਖਤਮ ਹੋ ਜਾਂਦੇ ਆ। ਮੈਂ ਬਹੁਤ ਜ਼ਿਆਦਾ ਦੁਖੀ ਹਿਰਦੇ ਨਾਲ ਇਹ ਗੱਲ ਕਹਿ ਰਿਹਾ ਕਿ ਅਸੀਂ ਇੱਕ ਇੱਦਾਂ ਦੀ ਇੰਡਸਟਰੀ ਦੇ ਵਿੱਚ ਕੰਮ ਕਰ ਰਹੇ ਹਾਂ ਜਿਸ ਇੰਡਸਟਰੀ ਦੇ ਵਿੱਚ ਕੋਈ ਵੀ ਵੇਜਿਸ ਦਾ ਅੱਗੇ ਬੰਦੇ ਦੀ ਤਰੱਕੀ ਹੋਣ ਦਾ ਤਾਂ ਕੋਈ ਚਾਂਸ ਨਹੀਂ। ਈਵਨ ਤੁਹਾਨੂੰ 50 ਤੋਂ ਲੈ ਕੇ 60 ਸੈਂਟ ਦੇ ਵਿੱਚ ਰੱਖਦੇ ਆ ਵੀ ਕਦੀ 50 ਹੋ ਗਏ, 55 ਹੋ ਗਏ, ਕਦੀ 60 ਸੈਂਟ ਹੋ ਗਏ, ਤੇ ਇਸ ਤੋਂ ਵੱਧ ਤੁਹਾਨੂੰ ਕੋਈ ਨਹੀਂ ਦੇ ਕੇ ਰਾਜੀ। ਉਹਦਾ ਰੀਜ਼ਨ ਕੀ ਆ ਕਿ ਤੁਸੀਂ ਕਾਰਪੋਰੇਸ਼ਨ ਮਾਡਲ ਦੇ ਅੰਡਰ ਕੰਮ ਕਰਦੇ ਆ ਔਰ ਟੋਟਲੀ ਮਿਸਕਲਾਸੀਫਿਕੇਸ਼ਨ ਆ। ਤੇ ਜਿਹਦੇ ਵਿੱਚ ਤੇ ਨਾਲ ਸੈਕੰਡਲੀ ਮੈਂ ਇਹਦੇ ਵਿੱਚ ਐਡ ਕਰਨਾ ਚਾਹੁੰਦਾ, ਜਿਹੜੀ ਮਿਸਕਲਾਸੀਫਿਕੇਸ਼ਨ ਆ ਇਹ ਇੰਨੇ ਕਿ ਜ਼ਿਆਦਾ ਚੀਜ਼ਾਂ ਕ੍ਰੀਏਟ ਕਰ ਦਿੰਦੀ ਆ, ਜਿੱਦਾਂ LMI ਦਾ ਫਰਾਡ ਆ ਵੀ ਬੰਦੇ ਨੂੰ ਕਾਰਪੋਰੇਸ਼ਨ ਦੇ ਨਾਮ ਦੇ ਉੱਤੇ ਮਿਸਕਲਾਸੀਫਾਈ ਕਰਕੇ ਵੀ ਤੁਹਾਨੂੰ ਕਿਹਾ ਜਾਂਦਾ ਵੀ ਤੁਸੀਂ EMPLOYEE ਆ ਸਾਡੇ, ਬਟ ਤੁਹਾਡੇ ਕੋਲ EMPLOYEE ਦਾ ਕੋਈ ਰਾਈਟ ਨਹੀਂ ਹੈਗਾ। ਤੁਹਾਡੀ ਕੋਈ ਲੱਤ ਟੁੱਟ ਜਾਵੇ, ਬਾਂਹ ਟੁੱਟ ਜਾਵੇ, ਤੁਹਾਨੂੰ ਕੋਈ WSA ਲੈਣ ਦਾ ਕੋਈ ਰਾਈਟ ਨਹੀਂ ਹੈਗਾ। ਤੁਸੀਂ ਟੈਕਸ ਵੀ ਉਹਨਾਂ ਬਰਾਬਰ ਦਾ ਵੀ ਪੇ ਕਰ ਰਹੇ ਆ, ਤੁਸੀਂ ਸਾਰਾ ਕੁਝ ਕਰ ਰਹੇ ਆ, ਪਰ ਸਿਰਫ ਤੇ ਸਿਰਫ ਸਾਡੇ ਟਰੱਕਰ ਨੂੰ ਐਜੂਕੇਟ ਹੋਣ ਦੀ ਲੋੜ ਆ, ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਹੈ ਇਸ ਇੰਡਸਟਰੀ ਦੇ ਵਿੱਚ। ਕਿਉਂਕਿ ਜੇ ਦਿਨ ਪਰ ਦਿਨ ਇਹ ਇੰਡਸਟਰੀ ਜਿਵੇਂ E-log ਆਈ, ਦਿਨ ਪਰ ਦਿਨ ਚੇਂਜ ਹੁੰਦੀ ਗਈ। ਸੋ ਪਲੀਜ਼ ਆਪਣੀ ਵੈਲਿਊ ਨੂੰ ਪਛਾਣੋ। ਥੈਂਕ ਯੂ। ਮੈਂ ਗਗਨਪ੍ਰੀਤ ਸਿੰਘ ਵਾਲੀਆ ਤੇ ਮੈਂ 2016 'ਚ ਆਇਆ ਸੀਗਾ ਕੈਨੇਡਾ, ਤੇ 2019 'ਚ ਮੈਂ ਕੰਮ ਸ਼ੁਰੂ ਕੀਤਾ ਸੀਗਾ ਸੌਨ ਫਰੇਟ ਨਾਲ ਐਜ਼ ਅ ਡਿਸਪੈਚਰ, ਤੇ ਉਸ ਤੋਂ ਬਾਅਦ ਲੈ ਕੇ ਮੈਂ ਕੰਮ ਕੀਤਾ ਹੈ ਉੱਥੇ 2022 ਜਨਵਰੀ ਤੱਕ। ਤੇ ਉਹਦੇ ਵਿੱਚ ਉਹਨਾਂ ਨੇ ਮੇਰੀ ਆਲਮੋਸਟ 15 ਤੋਂ 20 ਹਜ਼ਾਰ ਡਾਲਰ ਦੀ ਜਿਹੜੀ ਵੇਜ ਥੈਫਟ ਕੀਤੀ ਹੈ। ਤੇ ਉਹਦੇ ਲਈ ਅੱਜ ਆਪਾਂ ਇਕੱਠੇ ਹੋਏ ਹਾਂ ਸਾਰੇ, ਠੀਕ ਹੈ। ਉਹਦੇ ਲਈ MPs ਐਂਡ ਆਪਾਂ ਲਿਬਰਲ ਸਾਰਿਆਂ ਨੂੰ ਬੁਲਾਇਆ, ਤੇ ਉਹ ਜਿਹੜੀ ਵੇਜ ਥੈਫਟ ਕੀਤੀ ਸੀਗੀ ਤੇ ਉਹਦੇ ਰਿਗਾਰਡਿੰਗ ਮੈਨੂੰ ਸਿਰਫ ਗੌਰਮੈਂਟ ਵੱਲੋਂ ਲੈਟਰਾਂ, ਪੇਮੈਂਟਸ ਆਰਡਰ ਆਏ ਹੋਏ ਨੇ, ਠੀਕ ਹੈ। ਤੇ ਉਹ ਜਿਹੜਾ ਮੈਂ ਕੇਸ ਫਾਈਲ ਕੀਤਾ ਸੀਗਾ ਲਾਸਟ ਮਈ 2022 'ਚ ਕੀਤਾ ਸੀਗਾ, ਤੇ ਜਿਹਦਾ ਪੇਮੈਂਟ ਆਰਡਰ ਨਵੰਬਰ 2022 'ਚ ਆ ਗਿਆ ਸੀਗਾ ਮੈਨੂੰ। ਤੇ ਉਸ ਤੋਂ ਬਾਅਦ ਵੀ ਅੱਜ ਤੱਕ ਮੈਨੂੰ ਲੱਗਦਾ 4 ਤੋਂ 5 ਵਾਰੀ ਉਹ ਪੇਮੈਂਟ ਆਰਡਰ ਦੁਬਾਰਾ ਆ ਚੁੱਕਿਆ। ਮੈਨੂੰ ਫੈਡਰਲ ਕੋਰਟ ਵੱਲੋਂ ਵੀ ਗੋਲਡਨ ਸਰਟੀਫਿਕੇਟ ਲਾ ਕੇ ਚਿੱਠੀ ਆ ਚੁੱਕੀ ਹੈ ਦੈਟ ਵਾਟ ਯੂ ਆਰ ਡਿਮਾਂਡਿੰਗ, ਤੇ ਉਹ ਬਿਲਕੁਲ ਸਹੀ ਹੈ ਤੇ ਉਹਨਾਂ ਨੂੰ ਪੇ ਕਰਨਾ ਪੈਣਾ। ਬਟ ਸਰਕਾਰਾਂ ਵੱਲੋਂ ਹੋਰ ਕੋਈ ਮਤਲਬ ਜਾ ਕੇ ਉਹਨਾਂ ਦੇ ਘਰੇ ਕੁਛ ਇੱਦਾਂ ਦੀ ਐਸਟ ਚੈੱਕ ਕਰਨੇ ਜਾਂ ਕੁਛ ਐਵੇਂ ਦਾ ਕੁਛ ਨਹੀਂ ਹੋ ਰਿਹਾ। ਤੇ ਅਸੀਂ ਬਸ ਇਕੱਠੇ ਹੋ ਕੇ ਉਹ ਚੀਜ਼ਾਂ ਜਿਹੜੀਆਂ ਰਿਕੁਐਸਟਾਂ ਕਰੀ ਜਾਂਦੇ ਹਾਂ ਲਿਬਰਲ ਨੂੰ, ਬਟ ਫਿਰ ਵੀ ਹਾਲੇ ਤੱਕ ਕੁਛ ਨਹੀਂ ਹੋਇਆ। ਇਹ ਮੇਰੀ 4-5ਵੀਂ ਮੀਟਿੰਗ ਹੈ ਤੇ ਹਾਲੇ ਤੱਕ ਬਟ ਕੋਈ ਰਿਜ਼ਲਟ ਨਹੀਂ ਆਇਆ, ਤੇ ਉਹ ਇੱਦਾਂ ਹੀ ਘੁੰਮ ਰਹੇ। ਗੁਰਪ੍ਰਤਾਪ ਸਿੰਘ ਜਿਹੜੇ ਕਿ ਕਾਉਂਸਲਰ ਹੈ ਵਾਰਡ 9 ਐਂਡ 10 ਤੋਂ। ਗੁਰਪ੍ਰਤਾਪ ਜੀ, ਇਸ਼ੂ ਬਹੁਤ ਸੀਰੀਅਸ ਹੈ, ਵੇਜ ਥੈਫਟ ਦਾ ਇਸ਼ੂ ਬਹੁਤ ਸੀਰੀਅਸ ਹੈ। ਅਮੈਂਡਮੈਂਟਸ ਦੀ ਗੱਲ ਹੋ ਰਹੀ ਹੈ, ਕੀ ਸੁਨੇਹਾ ਦਿਓਗੇ? ਤੁਸੀਂ ਵੀ ਇੱਕ ਸਰਕਾਰ 'ਚੋਂ, ਮਿਊਨਿਸਪਲ, ਫੈਡਰਲ ਔਰ ਪ੍ਰੋਵਿੰਸ ਸਾਰੇ ਮਿਲ ਕੇ ਟਰੱਕਰਸ ਦੀ ਗੱਲ ਕਿਉਂ ਨਹੀਂ ਸੁਣਦੇ? ਬਿਲਕੁਲ ਜੀ, ਤਾਂ ਹੀ ਆਪਾਂ ਇੱਥੇ ਅੱਜ ਇਹਨਾਂ ਦੇ ਕੋਲ ਪਹੁੰਚੇ ਹੋਏ ਹਾਂ, ਸਾਡੇ ਟਰੱਕਰਸ ਦੇ ਕੋਲ, ਬਿਕਾਜ਼ ਮੈਂ ਹਜੇ ਕਿਸੇ ਨਾਲ ਗੱਲ ਕਰਦਾ ਸੀਗਾ ਕਿ ਬਰੈਂਪਟਨ ਦੇ ਵਿੱਚ ਜੇ ਹਰ ਇੱਕ ਦੇ ਘਰੇ ਜੇ ਰੋਟੀ ਬਣਦੀ ਹੈਗੀ ਐਸ ਥੈਂਕਸ ਟੂ ਟਰੱਕਰਸ, ਚਾਹੇ ਉਹਨਾਂ ਦੀ ਫੈਮਲੀਜ਼ ਡਾਇਰੈਕਟਲੀ ਆ, ਚਾਹੇ ਉਹ ਰਿਲੇਟਡ ਸੈਕਟਰਸ ਦੇ ਨਾਲ ਇੰਡਸਟਰੀ ਚੱਲਦੀ ਹੈਗੀ ਆ, ਜਾਂ ਜਿਹੜੀ ਸਾਡੀ ਗਰੋਸਰੀਜ਼ ਉਹ ਡਿਲੀਵਰ ਕਰਕੇ ਸਾਡੇ ਘਰਾਂ ਤੱਕ ਪਹੁੰਚਦੀ ਹੈਗੀ ਆ। ਕਿਉਂਕਿ ਪੈਂਡੈਮਿਕ ਦੌਰਾਨ ਵੀ ਟਰੱਕਰਸ ਦਾ ਕਿੰਨਾ ਧੰਨਵਾਦ ਕੀਤਾ ਸੀਗਾ that they kept our economy going। ਸੋ ਧੰਨਵਾਦ ਕਰਕੇ ਗੱਲ ਨਹੀਂ ਬਣਨੀ, just by clapping for truckers won't solve anything। ਜਦੋਂ ਸਾਡੇ ਟਰੱਕ ਡਰਾਈਵਰਸ ਦੇ ਇਸ਼ੂਜ਼ ਹੈਗੇ ਆ, ਸਪੈਸ਼ਲੀ ਇਫ ਇਟਸ ਅਬਾਊਟ देयर wages, if it's about their safety, ਸਾਨੂੰ ਟਰੱਕ ਡਰਾਈਵਰਸ ਦੇ ਨਾਲ ਹਮੇਸ਼ਾ ਖੜਨਾ ਚਾਹੀਦਾ ਹੈਗਾ on these issues। In fact the city of Brampton, ਸਾਡੀ council ਪਹਿਲੀ council ਸੀਗੀ that actively stood with truckers ਜਦੋਂ ਡਰਾਈਵਰ ਇੰਕ ਦੀ issue ਦੀ ਗੱਲ ਆਈ। we were the first ones to endorse and write a letter in support of the association, in support of truck drivers, ਤਾਂ ਕਿ ਉਹ ਫੈਡਰਲ ਗਵਰਨਮੈਂਟ ਨੂੰ, ਪ੍ਰੋਵਿੰਸ਼ਲ ਗਵਰਨਮੈਂਟ ਨੂੰ ਜਿੱਥੇ ਵੀ ਲੌਬੀ ਕਰ ਸਕਣ, ਉਹ ਕਹਿ ਸਕਣ ਕਿ ਸਾਡੀ council ਜਿਹੜੀ ਹੈਗੀ ਆ ਉਹ ਸਾਡੇ ਨਾਲ ਖੜੀ ਹੈ ਇਸ ਇਸ਼ੂਜ਼ ਦੇ ਉੱਤੇ। ਬਰੈਂਪਟਨ ਦੀ ਗੱਲ ਕਰੀਏ, ਰੀਜਨ ਅਪੀਲ ਦੀ ਗੱਲ ਕਰੀਏ, our logistics sector is the largest sector, industrial sector that we have। it is also the largest logistics sector outside of California। ਇੱਡੀ ਵੱਡੀ ਸਾਡੀ ਇੱਥੇ ਟਰੱਕਿੰਗ ਦੀ ਬੇਸ ਹੈਗੀ ਆ, ਸਾਡੀ ਸਾਰੀ ਕਮਿਊਨਿਟੀ ਉਹਦਾ ਕਰਕੇ ਇੱਥੇ ਹੈਗੀ ਆ। so any issues that affect truck drivers is not just a truck driver issue, it should be our own issue। ਗੁਰਪ੍ਰਤਾਪ ਜੀ, ਇਸ ਲੈਵਲ ਤੇ ਗੱਲ ਕਿਉਂ ਪਹੁੰਚਦੀ ਹੈ ਕਿ ਟਾਊਨ ਹਾਲ ਕਰਨੇ ਪੈਂਦੇ ਹੈ, ਪ੍ਰੋਟੈਸਟ ਕਰਨੇ ਪੈਂਦੇ ਹੈ, ਫਿਰ ਜਾ ਕੇ ਕਿੱਥੇ ਸੁਣਾਈ ਦਿੰਦੀ ਹੈ ਕੋਈ ਵੀ ਪ੍ਰੋਵਿੰਸ ਜਾਂ ਫੈਡਰਲ ਲੈਵਲ ਤੋਂ? ਅੰਦਰ ਅਸੀਂ ਪੋਸਟਰ ਵੀ ਦੇਖੇ, ਮੇਰਾ 4000, ਮੇਰਾ 5000 ਵੇਜਸ
ਥੈਫਟ ਫੈਡਰਲ ਦੇ ਪ੍ਰੋਗਰਾਮ ਨੂੰ ਚੇਂਜਸ ਕੀਤੀਆਂ ਜਾਣ। ਤੁਸੀਂ ਹੁਣ ਸਰਕਾਰ ਦੇ ਅੰਦਰ ਹੋ ਮਿਊਨਿਸਪਲ ਦੀ, ਇੰਨੀ ਵਾਰ ਕਿਉਂਕਿ ਪਹਿਲੀ ਵਾਰ 'ਚ ਇੱਕ ਮੈਸੇਜ ਨਹੀਂ ਪਹੁੰਚ ਜਾਂਦਾ ਸਾਡੇ ਚੁਣੇ ਹੋਏ ਨੁਮਾਇੰਦਿਆਂ ਦੇ ਥਰੂ ਸਰਕਾਰਾਂ ਕੋਲ ਕਿ ਆ ਇਸ਼ੂ ਇਹਨੂੰ ਜਲਦੀ ਤੋਂ ਜਲਦੀ ਕੰਸਰਨ ਕੀਤਾ ਜਾਏ, ਨਾ ਕਿ ਪ੍ਰੋਟੈਸਟ ਦੀ ਲੋੜ ਪਏ। ਯਾ ਸੈਡਲੀ ਕਈ ਸਾਡੇ ਕਹਿ ਲਓ ਸਾਡੇ ਪ੍ਰੋਸੈਸ ਦੇ ਵਿੱਚ ਫਲਾਜ਼ ਵੀ ਹੈਗੇ ਆ, ਜਿੱਥੇ ਪਬਲਿਕ ਨੂੰ ਬਾਰ-ਬਾਰ ਆ ਕੇ ਆਪਣੇ ਇਲੈਕਟਡ ਰੈਪਰੈਜ਼ੈਂਟੇਟਿਵਸ ਨਾਲ ਗੱਲ ਕਰਨਾ ਪੈਂਦਾ ਹੈ। ਗੁੱਡ ਥਿੰਗ ਇਜ਼ ਐਟ ਲੀਸਟ ਮਿਊਨਿਸਪਲ ਲੈਵਲ ਵੀ ਆਰ ਵੈਰੀ ਐਕਸੈਸਿਬਲ, ਰਾਈਟ ਅਵੇ ਵੀ ਵਰਕ ਔਨ ਥਿੰਗਸ, ਬਟ ਸਾਡੀ ਡੈਮੋਕ੍ਰੇਸੀ ਦੀ ਇਹ ਖੂਬਸੂਰਤੀ ਵੀ ਹੈਗੀ ਆ ਕਿ ਜਦੋਂ ਤੁਸੀਂ ਇੱਥੇ ਟਾਊਨ ਹਾਲ ਕਰਦੇ ਹੋ, ਤੁਸੀਂ ਅੱਜ ਦੇਖਿਆ ਤੇ ਹਰ ਇੱਕ ਪਾਰਟੀ ਤੋਂ ਮੈਂਬਰਸ ਮੌਜੂਦ ਹੈਗੇ, ਹਰ ਇੱਕ ਲੈਵਲ ਆਫ ਗਵਰਨਮੈਂਟ ਤੋਂ ਮੈਂਬਰਸ ਇੱਥੇ ਮੌਜੂਦ ਹੈਗੇ, ਉਹਨਾਂ ਨੂੰ ਗੱਲ ਤੁਹਾਡੀ ਸੁਣਨੀ ਪੈਂਦੀ ਹੈਗੀ ਆ। ਦੈਟਸ ਦ ਬਿਊਟੀ ਆਫ ਕੈਨੇਡਾ ਕਿ ਜਦੋਂ ਤੁਸੀਂ ਡਿਪਲੋਮੈਟਿਕਲੀ ਟਰਾਈ ਕਰ ਲਿਆ ਗੱਲਬਾਤ ਕਰਨੀ ਆਪਣੇ ਰੈਪਰੈਜ਼ੈਂਟੇਟਿਵਸ ਦੇ ਨਾਲ, ਤੇ ਜੇ ਨਹੀਂ ਕੋਈ ਗੱਲ ਬਣਦੀ ਹੈਗੀ then you get together, whether you demonstrate, whether you hold a town hall ਜਿੱਥੇ ਤੁਸੀਂ ਆਪਣੀਆਂ ਗੱਲਾਂ ਡਿਸਕਸ਼ਨ ਕਰ ਸਕਦੇ ਹੈਗੇ ਹੋ, ਉੱਥੇ ਸਾਰੇ ਰੈਪਰੈਜ਼ੈਂਟੇਟਿਵਸ ਉੱਥੇ ਪਹੁੰਚਦੇ ਆ, ਤੁਹਾਡੇ ਜਵਾਬਦੇਹੀ ਬਣਦੇ ਹੈਗੇ ਆ। ਥੈਂਕ ਯੂ ਜੀ, ਅਪਰੀਸ਼ੀਏਟ ਇਟ। ਥੈਂਕ ਯੂ। ਪ੍ਰਾਈਮ ਏਸ਼ੀਆ ਟੀਵੀ ਦੇਖਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਹਰਦੀਪ ਸਿੰਘ ਗਰੇਵਾਲ, ਤੁਹਾਡਾ ਮੈਂਬਰ ਆਫ ਪ੍ਰੋਵਿੰਸ਼ੀਅਲ ਪਾਰਲੀਮੈਂਟ ਫਰਮ ਬਰੈਂਪਟਨ ਈਸਟ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਧੰਨਵਾਦ ਅੱਜ ਪ੍ਰੋਗਰਾਮ ਦੇ ਵਿੱਚ ਟਾਈਮ ਦੇਣ ਦੇ ਲਈ ਨਿਤਨ ਜੀ ਦਾ। ਅੱਜ ਅਸੀਂ ਆਏ ਹੋਏ ਹਾਂ ਜਸਟਿਸ ਫॉर ਟਰੱਕਰਸ ਟਾਊਨ ਹਾਲ ਦੇ ਵਿੱਚ, ਜਿੱਥੇ ਗੱਲ ਕੀਤੀ ਜਾ ਰਹੀ ਆ ਵੇਜ ਥੈਫਟ ਦੀ। ਤੇ ਸੋ ਓਵਰਆਲ ਸਾਡੀ ਜਿਹੜੀ ਪ੍ਰੋਵਿੰਸ਼ੀਅਲ ਗਵਰਨਮੈਂਟ ਆ, ਅਸੀਂ ਹਮੇਸ਼ਾ ਹੀ ਮੋਢੇ ਨਾਲ ਮੋਢਾ ਲਾ ਕੇ ਖੜਦੇ ਹਾਂ ਆਪਣੀ ਟਰੱਕਿੰਗ ਕਮਿਊਨਿਟੀ ਦੇ ਨਾਲ, ਤੇ ਹਮੇਸ਼ਾ ਹੀ ਉਹਨਾਂ ਨੂੰ ਸਪੋਰਟ ਕਰਦੇ ਹਾਂ। ਜਦੋਂ ਆਪਾਂ ਦੇਖਿਆ ਆ ਪੈਂਡੈਮਿਕ ਦੇ ਦੌਰਾਨ ਜਦੋਂ ਟਰੱਕਰਸ ਨੂੰ ਇਸ਼ੂਜ਼ ਆਉਂਦੇ ਸੀਗੇ ਵਾਸ਼ਰੂਮਾਂ ਦੇ ਵਿੱਚ ਜਾਣ ਦੇ ਲਈ, ਤਾਂ ਸਾਡੀ ਗਵਰਨਮੈਂਟ ਵੱਲੋਂ ਇਮੀਡੀਏਟ ਐਕਸ਼ਨ ਲਿਆ ਗਿਆ ਸੀਗਾ, ਤੇ ਉਸ ਚੀਜ਼ ਨੂੰ ਲੈਜਿਸਲੇਟਿਵ ਦੇ ਅਸੈਂਬਲੀ ਦੇ ਵਿੱਚ ਇੰਟਰੋਡਿਊਸ ਕਰਕੇ ਕਾਨੂੰਨ ਬਣਾਇਆ ਗਿਆ ਸੀ ਵੀ ਕੋਈ ਵੀ ਹੁਣ ਇੰਪਲੋਇਰ ਜਾਂ ਕੋਈ ਵੀ ਹੁਣ ਜਿੱਥੇ ਵੇਅਰ ਹਾਊਸ ਤੁਸੀਂ ਜਾਂਦੇ ਹੋ ਉਹ ਤੁਹਾਨੂੰ ਵਾਸ਼ਰੂਮ ਜਾਣ ਤੋਂ ਰੋਕ ਨਹੀਂ ਸਕਦੇ। ਜਾਂ ਫਿਰ ਆਪਾਂ ਹੁਣ ਜਿਹੜੀ ਨਵੀਂ ਅਨਾਊਂਸਮੈਂਟ ਕਰਕੇ ਹਟੇ ਹਾਂ, ਜਿਹਦੇ ਉੱਤੇ ਸਾਡੇ ਕੋਲੀਗ ਅਮਰਜੋਤ ਸੰਧੂ ਨੇ ਬੜੀ ਮਿਹਨਤ ਕੀਤੀ ਆ ਵੀ AZ ਲਾਇਸੈਂਸ ਦੇ ਜਿਹੜੇ 에ਅਰ ਬ੍ਰੇਕ ਦਾ ਰੀਨਿਊਅਲ ਟੈਸਟ ਆ ਉਹ ਰੱਦ ਕੀਤਾ ਜਾਵੇ। ਹੁਣ ਇੱਕ ਆਨਲਾਈਨ ਮੋਡਿਊਲ ਸਾਡੀ ਗਵਰਨਮੈਂਟ ਵੱਲੋਂ ਇੰਟਰੋਡਿਊਸ ਕੀਤਾ ਗਿਆ। ਅਸੀਂ ਮੰਨਦੇ ਹਾਂ ਵੀ ਸਾਡੀ ਟਰੱਕਿੰਗ ਕਮਿਊਨਿਟੀ ਹੈ, ਸਾਡੀ ਇਕਨੋਮੀ ਦੀ ਬੈਕਬੋਨ ਆ। ਜੇ ਅੱਜ ਆਪਾਂ ਕਿਸੇ ਨੇ ਰੋਟੀ ਖਾਧੀ ਹੈ ਤਾਂ ਆਪਾਂ ਟਰੱਕਿੰਗ ਕਮਿਊਨਿਟੀ ਦਾ ਧੰਨਵਾਦ ਕਰਦੇ ਹਾਂ। ਸੋ ਜਿੱਥੇ ਵੀ ਸਾਡੀ ਗਵਰਨਮੈਂਟ ਨੂੰ ਮੌਕਾ ਮਿਲਦਾ ਅਸੀਂ ਹਮੇਸ਼ਾ ਹੀ ਟਰੱਕਰਸ ਦੇ ਨਾਲ ਖੜਾਂਗੇ ਤੇ ਖੜਦੇ ਰਵਾਂਗੇ। ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਬਰੈਂਪਟਨ ਦੇ ਡਿਪਟੀ ਮੇਅਰ ਹਰਕੀਰਤ ਸਿੰਘ ਜੀ ਹੈ। ਸਭ ਤੋਂ ਪਹਿਲੇ ਅਸੀਂ ਜਿਹੜੇ ਟਾਊਨ ਹਾਲ 'ਚ ਆਏ ਹਾਂ ਟਰੱਕਰਸ ਦੀ ਉਹਦੀ ਗੱਲ ਕਰਦੇ ਹਾਂ, ਫਿਰ ਇਹਨਾਂ ਦਾ ਇੰਡੀਆ ਦੇ ਟ੍ਰਿਪ ਦੀ ਵੀ ਗੱਲ ਕਰਾਂਗੇ। ਹਰਕੀਰਤ ਜੀ, ਇਸ਼ੂ ਬੜਾ ਸੀਰੀਅਸ ਹੈ ਵੇਜ ਥੈਫਟ ਦਾ, ਕੀ ਕਹੋਗੇ ਤੁਸੀਂ? Yeah, it's obviously a very important issue. ਸਾਡੇ ਕਾਫੀ ਚਿਰ ਤੋਂ ਕਮਿਊਨਿਟੀ ਦੇ ਵਿੱਚ ਸਾਡੇ ਡਰਾਈਵਰ ਜਿਹੜੇ ਆਵਾਜ਼ ਉਠਾ ਰਹੇ ਆ, so we're here to show our support. ਆਪਾਂ ਇਹਨਾਂ ਨੂੰ ਆਪ ਖੁਦ ਜਾਣਦੇ ਆ, so ਜਿੱਥੇ ਉਹ ਕਹੋਗੇ ਖੜਨੇ ਨੂੰ we'll be there for them. ਬਟ ਕੀ ਸੋਲੂਸ਼ਨ ਕੀ ਹੈ? ਕਿਉਂਕਿ ਕਾਫੀ ਦੇਰ ਦੀ ਹੈ ਪ੍ਰੋਟੈਸਟ ਵੀ ਕਰ ਰਹੇ ਹੈ, ਵੇਜ ਥੈਫਟ ਦੀ ਹੈ, ਮਿਸ ਕਲਾਸੀਫਿਕੇਸ਼ਨ ਦੀ ਗੱਲ ਹੈ। ਉਹ ਕਹਿੰਦੇ ਕਿ ਕੈਨੇਡਾ ਨੂੰ ਲੈਂਡ ਆਫ ਓਪਰਚੁਨਿਟੀ ਰਹਿਣ ਦਿਓ, ਲੈਂਡ ਆਫ ਐਕਸਪਲੋਇਟੇਸ਼ਨ ਨਾ ਕਰੋ। ਸੋ ਜਿੱਥੇ ਐਕਸਪਲੋਇਟੇਸ਼ਨ ਦੀ ਗੱਲ ਆ ਜਾਂਦੀ ਹੈ, ਬੀਇੰਗ ਏ ਡਿਪਟੀ ਮੇਅਰ ਔਰ ਬਰੈਂਪਟਨ ਮਿਸਾਗਾ GTA 'ਚ ਹੋ ਰਿਹਾ, ਪ੍ਰੋਵਿੰਸ ਔਰ ਫੈਡਰਲ ਦੇ ਨੁਮਾਇੰਦੇ ਵੀ ਆਏ ਹੈ, ਕੀ ਮੈਸੇਜ ਦੇਣਾ ਚਾਹੋਗੇ? ਕੀ ਹੋਣਾ ਚਾਹੀਦਾ ਇਹਦੇ 'ਚ? Yeah, so right now ਪਤਾ ਕੀ ਪੋਜ਼ਿਟਿਵ ਅੱਜ ਸਾਰੇ ਪਾਰਟੀ ਦੇ ਜਿਹੜੇ ਮੈਂਬਰ ਦਾ ਪਹੁੰਚੇ ਆ, ਗੱਲਬਾਤ ਹੋ ਰਹੀ ਆ, ਇੱਕ ਪਲੇਟਫਾਰਮ ਤੇ ਆਏ ਆ, that's rare to see. So ਮਤਲਬ ਗੁੱਡ ਜਿਹੜੀ ਸ਼ੁਰੂਆਤ ਆ ਬਹੁਤ ਵਧੀਆ ਹੋਈ। I know ਲੰਬੇ ਸਮੇਂ ਤੋਂ ਪ੍ਰੋਟੈਸਟ ਹੋ ਰਿਹਾ, ਆਪਾਂ ਹਰੇਕ ਵਾਰੀ ਉੱਥੇ ਪਹੁੰਚਦੇ ਆ, ਪਰ ਪਹਿਲੀ ਵਾਰੀ ਦੇਖਿਆ ਥੋੜ੍ਹੇ ਜਿਹੇ ਇੱਕ ਪਲੇਟਫਾਰਮ ਤੇ ਆ ਕੇ ਹਰੇਕ ਪਾਰਟੀ ਦੇ ਮੈਂਬਰ ਜਿਹੜੇ ਉਹ ਪਹੁੰਚੇ ਆ to talk, but I think that's the way forward. So ਵਧੀਆ ਲੱਗਿਆ, it's a great continuation of ਜੋ ਆਪਾਂ ਦੇਖ ਰਹੇ ਪਿਛਲੇ ਕਈ ਸਾਲਾਂ ਤੋਂ। Hopefully ਆਪਾਂ ਜਿਹੜੇ ਮੁੱਦੇ ਆਪਾਂ ਦਾ ਹੱਲ ਕੱਢਣ। ਸੋ ਫੈਡਰਲ ਸਰਕਾਰ ਤੇ ਪ੍ਰੋਵਿੰਸ ਨੂੰ ਇਹਦੇ ਤੇ ਜਲਦ ਤੋਂ ਜਲਦ ਐਕਸ਼ਨ ਕਰਨਾ ਚਾਹੀਦਾ। $40,000 ਤੋਂ ਵੱਧ ਦਾ ਜਿਹੜਾ ਵੇਜਸ ਥੈਫਟ 100% ਆ ਵੀ ਪੀਰੀਅਡ ਤਾਂ ਹੁੰਦਾ ਇਨਵੈਸਟੀਗੇਸ਼ਨ ਕਰਨਾ, ਸਾਰਾ ਕੁਝ ਡਿਟਰਮਿਨ ਕਰਨਾ। ਇੱਥੇ ਦਾ ਸਿਸਟਮ ਇੱਦਾਂ ਦਾ ਕਾਨੂੰਨ ਦੇ ਹਿਸਾਬ ਨਾਲ ਚੱਲਦਾ ਆ। ਸੋ ਜਦੋਂ ਇਨਵੈਸਟੀਗੇਟ ਹੋ ਜਾਊਗਾ ਸਾਰਾ ਕੁਝ, ਆਮ ਪ੍ਰੀਟੀ ਸ਼ੋਰ ਸਰਕਾਰ ਸਹੀ ਫੈਸਲਾ ਲਓ। ਠੀਕ ਹੈ, ਤੁਸੀਂ ਇੰਡੀਆ ਦਾ ਟ੍ਰਿਪ ਕਰਕੇ ਆਏ ਹੋ, ਕਿੱਦਾਂ ਦਾ ਐਕਸਪੀਰੀਅੰਸ ਰਿਹਾ G20 ਦੇ ਅੰਦਰ? We saw your pictures on the social media. We feel proud when our deputy mayor is there in those events. ਕਿੱਦਾਂ ਲੱਗੇ? Amazing. ਜਿਹੜੇ Ahmedabad Municipal Corporation, they did a wonderful job. They hosted the Urban 20, ਜਿਹੜਾ ਇੱਕ segment of a G20. ਤੇ Ahmedabad ਆਪਾਂ ਰਹੇ ਸੀਗੇ, IIM ਵੀ ਪਹੁੰਚੇ ਸੀਗੇ Ahmedabad, ਜਿਹੜਾ ਮੰਨਿਆ ਪਰਮੰਨਿਆ ਇੰਸਟੀਟਿਊਸ਼ਨ ਆ। I had an amazing time. ਉੱਥੇ ਜਿਹੜੇ local mayors ਆ ਉੱਥੇ ਵੀ 30 ਪਹੁੰਚੇ ਸੀਗੇ, and then globally about 30 mayors. ਵਧੀਆ ਲੱਗਿਆ। I think Brampton, as Canadians, we should all be proud, and I want to thank Mayor Parmar for doing such a wonderful job as well. So India ਦੀ ਚੇਂਜਿੰਗ ਫਿਗਰ ਲੱਗੀ ਹੈ ਬਿਕਾਜ਼ ਡਿਵੈਲਪਮੈਂਟ ਐਂਡ ਜਿਸ ਹਿਸਾਬ ਨਾਲ ਅਸੀਂ ਤੁਹਾਡਾ ਦੇਖਿਆ ਸੋਸ਼ਲ ਮੀਡੀਆ ਤੇ। Of course, you know, ਜਦੋਂ ਮੈਂ ਸ਼ੂਲਕ MBA ਕਰਦਾ ਸੀਗਾ ਉਦੋਂ ਮੈਨੂੰ IIM ਦਾ ਪਤਾ ਸੀਗਾ, ਪਰ ਉੱਥੇ to actually walk through those doors, you know, given my profession, my background, it was amazing. ਗੁਜਰਾਤ ਦੇ ਵਿੱਚ ਸੂਰਤ ਹੋਇਆ, ਅਹਿਮਦਾਬਾਦ ਹੋਇਆ, lots of development happening, and I just left before the flood, so ਉਧਰੋਂ ਮੈਂ ਬਚ ਗਿਆ ਸੀਗਾ। Obviously ਆਪਾਂ ਜਿਹੜਾ ਸਾਡਾ ਟੌਪਿਕ
topic ਸੀਗਾ ਉਹ ਵੀ sustainability and climate change ਬਾਰੇ ਸੀਗਾ. There's a lot happening in India and a lot more needs to be done, but it was good to have everybody on the platform just laser focused on that topic. I think that was a great thing. Okay, so finally G20 tournament. Proud ke Canada, the Brampton has become a capital of Canada now, and how you are feeling for this? I feel great. Listen, Brampton, you know, kebari up, we hear idda ho reha, but we're also doing amazing things when it comes to climate, sustainability, and also GT20. ਸਾਨੂੰ ਬਹੁਤ ਮਾਣ ਮਹਿਸੂਸ ਕਰਨਾ ਚਾਹੀਦਾ ਕਿ ਜਿਹੜਾ GT20 ਹੈ ਸਾਡੇ ਸ਼ਹਿਰ ਦੇ ਵਿੱਚ ਹੋ ਰਿਹਾ, ਸਾਡੇ ਪਲੇਅਰਸ ਅਰਾਊਂਡ ਦ ਵਰਲਡ ਤੋਂ ਪਹੁੰਚ ਰਹੇ ਨੇ, ਤੇ ਐਨੀ ਇਨਵੈਸਟਮੈਂਟ ਹੋ ਰਹੀ ਹੈ ਕ੍ਰਿਕਟ ਦੇ ਵਿੱਚ. ਮੇਰੇ ਹਿਸਾਬ ਨਾਲ ਇਹ ਵਧੀਆ ਗੱਲ ਆ, ਐਂਡ ਹੋਪਫੁਲੀ ਵੀ ਵਿਲ ਸੀ ਇਟ ਕੰਟੀਨਿਊ. Thank you. ਥੈਂਕ ਯੂ ਸੋ ਮਚ. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ. ਮੇਰਾ ਨਾਮ ਕਰਨਵੀਰ ਆ. ਮੈਂ ਜਸਟਿਸ ਆਫ ਟਰੱਕ ਡਰਾਈਵਰਸ ਦਾ ਇੱਕ ਮੈਂਬਰ ਹਾਂ. ਮੈਂ ਤੇ ਮੇਰੇ ਵਰਗੇ ਹੋਰ ਵੀ ਡਰਾਈਵਰਸ ਡਿਫਰੈਂਟ ਕੰਪਨੀਜ਼ ਤੋਂ ਆਪਾਂ ਸਾਰਿਆਂ ਨੇ ਅੱਜ ਇੱਥੇ ਬਰੈਂਪਟਨ ਦੇ ਵਿੱਚ ਟਾਊਨ ਹਾਲ ਮੀਟਿੰਗ ਕੀਤੀ ਸੀਗੀ ਆਪਣੇ ਪੋਲੀਟੀਸ਼ੀਅਨਸ ਨਾਲ ਅਤੇ ਆਪਣੇ ਮੈਂਬਰਸ ਨਾਲ, ਤਾਂ ਕਿ ਉਹਨਾਂ ਨੂੰ ਆਪਾਂ ਆਪਣੀ ਸਮੱਸਿਆ ਦੱਸ ਸਕੀਏ. ਮੈਂ ਤੇ ਮੇਰੇ ਹੋਰ ਵੀ ਵਰਕਰਸ ਨੇ ਲੱਖਾਂ ਦੇ ਹਿਸਾਬ ਨਾਲ ਪੈਸੇ ਉਹ ਆ ਸਾਨੂੰ, ਆਪਾਂ ਆਪਣੇ ਇੰਪਲੋਇਰਸ ਤੋਂ ਪੈਸੇ ਲੈਣੇ ਉਹ ਸਾਨੂੰ ਦੇ ਨਹੀਂ ਰਹੇ. ਮੈਨੂੰ ਸਿਰਫ ਇਕੱਲੇ ਨੂੰ $40,000 ਲੈਣਾ ਮੈਂ ਆਪਣੇ ਇੰਪਲੋਇਰ ਤੋਂ. ਮੇਰੇ ਨਾਲ ਮੇਰੀ ਕੰਪਨੀ ਦੇ ਹੋਰ ਵੀ ਡਰਾਈਵਰਸ ਹੈਗੇ ਆ, ਕਿਸੇ ਨੇ 5,000, ਕਿਸੇ ਨੇ 15,000, ਕਿਸੇ ਨੇ 1,000, ਕਿਸੇ ਨੇ ਹੋਰ 5,000. ਡਿਸਪੈਚਰਸ, ਮਕੈਨਿਕਸ, ਡਰਾਈਵਰਸ, ਵਰਕਰਸ ਸਾਰੇ ਆਪਾਂ ਆਪਣੇ ਪੈਸਿਆਂ ਲਈ ਅੱਜ ਲੜ ਰਹੇ ਹਾਂ. ਆਪਾਂ ਮਜਬੂਰ ਹੋ ਗਏ ਹਾਂ ਲੇਬਰ ਕੋਰਟ 'ਤੇ ਆਪਣਾ ਕੇਸ ਲਗਾਉਣ ਨੂੰ, ਬਟ ਆਪਾਂ ਜਿਹੜੀ ਸਾਡੀ ਇੱਕ ਉਮੀਦ ਹੁੰਦੀ ਕਿ ਸਾਨੂੰ ਲੇਬਰ ਕੋਰਟ ਸਾਨੂੰ ਪੈਸੇ ਪ੍ਰੋਵਾਈਡ ਕਰੇਗੀ, ਉਹ ਵੀ ਨਹੀਂ ਹੋ ਰਿਹਾ. ਮੈਨੂੰ ਆਪ ਨੂੰ 8 ਮਹੀਨੇ ਹੋ ਗਏ ਆ, ਬਟ ਮੇਰੇ ਇੰਪਲੋਇਰ ਤੋਂ ਤਰੀਕੇ ਹੀ ਇੰਨੇ ਹੈਗੇ ਆ ਕਿ ਉਹਨੇ ਡਿਫਰੈਂਟ ਕੰਪਨੀਆਂ ਦੇ ਆਪਣੇ ਨਾਮ 'ਤੇ ਡਿਫਰੈਂਟ ਕੰਪਨੀਆਂ ਖੋਲ੍ਹ ਕੇ ਆਪਣੇ ਆਪ ਨੂੰ ਬੈਂਕਰਪਸੀ ਕਰਕੇ ਆਪਣੇ ਆਪ ਨੂੰ ਸੇਵ ਕਰ ਲੈਣਾ, ਅਤੇ ਮੇਰੇ ਪੈਸੇ ਫਿਰ ਲਟਕ ਜਾਣੇ ਆ. ਮੇਰੇ ਨਾਲ ਹੋਰ ਵੀ ਵਰਕਰਸ ਆ, ਕੋਈ ਡਿਫਰੈਂਟ ਕੰਪਨੀਜ਼ ਦੇ, ਉਹ ਕਈ 20 ਵਰਕਰਸ ਆ, ਕਈ 30 ਵਰਕਰਸ ਆ. ਇਹ ਸਾਰਿਆਂ ਨੂੰ ਲੱਖਾਂ ਦੇ ਹਿਸਾਬ ਨਾਲ ਪੈਸੇ ਸਿਰਫ ਇੱਕ ਇੰਪਲੋਇਰ ਉਹ ਕਰਦਾ ਆ, ਬਟ ਉਹ ਆਪਣਾ ਲੇਬਰ ਕੋਰਟ ਦੇ ਪੇ ਆਰਡਰ ਆਉਣ ਤੋਂ ਬਾਵਜੂਦ ਵੀ ਉਹਨਾਂ ਨੂੰ ਪੇ ਨਹੀਂ ਕਰ ਰਿਹਾ. ਇਹ ਸਾਡੇ ਲਈ ਬਹੁਤ ਸ਼ਰਮਨਾਕ ਗੱਲ ਆ ਕਿ ਸਾਨੂੰ ਆਪਣੇ ਹੀ ਪੈਸਿਆਂ ਲਈ ਇੱਦਾਂ ਲੜਨਾ ਪੈ ਰਿਹਾ. ਸਾਨੂੰ 8-8, 9-9 ਸਾਲ ਹੋ ਜਾਂਦਾ. ਲੇਬਰ ਕੋਡ ਇੰਨੀ ਸਲੋ ਆ ਕਿ ਸਾਨੂੰ ਉਹ ਪੈਸੇ ਪ੍ਰੋਵਾਈਡ ਨਹੀਂ ਕਰ ਸਕਦੀ. ਜੀ ਇੰਨਾ ਵੇਟ ਕਰਨ ਤੋਂ ਬਾਅਦ ਸਾਨੂੰ ਪੇ ਆਰਡਰ ਵੀ ਆ ਜਾਂਦੇ ਆ, ਸਾਨੂੰ ਸਾਡੇ ਪੈਸੇ ਨਹੀਂ ਮਿਲਦੇ. ਆਪਾਂ ਪੋਲੀਟੀਸ਼ੀਅਨਸ ਨੂੰ, ਪਾਰਟੀ ਮੈਂਬਰਸ ਨੂੰ ਇੱਥੇ ਇਨਵਾਈਟ ਕਰਕੇ ਆਹੀ ਕਹਿ ਰਹੇ ਹਾਂ ਕਿ ਸਿਰਫ ਇੱਕ ਚੇਂਜ, ਸਿਰਫ ਇੱਕ ਕੌਨਸੀਕੁਐਂਸ, ਜੇ ਆਪਾਂ ਇੱਕ ਰੂਲ ਬਣਾ ਦਈਏ ਇਹਨਾਂ ਇੰਪਲੋਇਰਸ ਦੇ ਖਿਲਾਫ, ਆਪਾਂ ਸਾਰਿਆਂ ਨੂੰ ਸਾਡੇ ਪੈਸੇ ਮਿਲਣਗੇ ਅਤੇ ਸਾਡੀ ਫੈਮਿਲੀ ਨੂੰ ਸਫਰ ਨਹੀਂ ਕਰਨਾ ਪਏਗਾ. ਦੇਖੋ ਜੀ, ਬੜਾ ਦੁੱਖ ਲੱਗਦਾ ਹੈ ਜਿਸ ਲਈ ਇਸ ਤਰ੍ਹਾਂ ਦੇ ਈਵੈਂਟਸ 'ਤੇ ਆ ਕੇ ਹਾਜ਼ਰੀ ਦੇਖੀ ਦੀ ਹੈ, ਕਿਸ ਤਰ੍ਹਾਂ ਲੋਕਾਂ ਦੇ ਨਾਲ ਲੁੱਟ ਖਸੁੱਟ ਹੋ ਰਹੀ ਹੈ. ਮੈਂ ਖਾਸ ਕਰਕੇ ਸਪੈਸ਼ਲ ਧੰਨਵਾਦ ਦੇਣਾ ਚਾਹੁੰਦਾ ਜਸਟਿਸ ਫॉर ਟਰੱਕ ਡਰਾਈਵਰਸ ਗਰਾਊਂਡ ਲੈਵਲ 'ਤੇ ਜਿਹੜੀ ਇੱਕ ਮੁਹਿੰਮ ਸ਼ੁਰੂ ਹੋਈ ਹੈ, ਜਿਹਦੇ ਉੱਤੇ ਅਵੇਅਰਨੈਸ ਕ੍ਰੀਏਟ ਕੀਤੀ ਜਾ ਰਹੀ ਹੈ. ਲੋਕਾਂ ਦੇ ਜਿਹੜੇ ਕੰਸਰਨਸ ਨੇ ਉਹ ਇਲੈਕਟਿਡ ਆਫੀਸ਼ੀਅਲਸ ਪਹੁੰਚਾਉਣ ਦਾ ਜਿਹੜਾ ਇਹਨਾਂ ਦਾ ਟੀਚਾ ਹੈਗਾ, ਉਹਦੇ ਵਿੱਚ ਡੈਫੀਨੇਟਲੀ ਕਾਫੀ ਸਫਲਤਾ ਮਿਲ ਰਹੀ ਹੈ. ਲੇਕਿਨ ਸਾਨੂੰ ਸੋਚਣਾ ਪੈਣਾ ਕਿ ਇਹ ਕਿਉਂ ਮੁੱਦੇ ਉੱਭਰ ਰਹੇ ਨੇ. ਲੋਕਾਂ ਨੂੰ ਅਵੇਅਰਨੈਸ ਨਹੀਂ ਹੈ, ਜਾਂ ਜਿਹੜੇ ਇੰਪਲੋਇਰਸ ਨੇ ਆਪਣੇ ਜਿਹੜੀਆਂ ਸਹੀ ਡਿਊਟੀਜ਼ ਔਰ ਰਿਸਪੌਂਸਿਬਿਲਿਟੀਜ਼ ਤੋਂ ਪਿੱਛੇ ਹਟ ਰਹੇ ਨੇ. ਕੀ ਕਾਰਨ ਹੈ? ਇੱਕ ਪਾਸੇ ਟਰੱਕਿੰਗ ਇੰਡਸਟਰੀ ਵਿੱਚ ਹਜ਼ਾਰਾਂ ਹੀ ਵੈਕੈਂਸੀਜ਼ ਨੇ, ਪ੍ਰੋਫੈਸ਼ਨਲ ਟਰੱਕ ਡਰਾਈਵਰਸ ਨਹੀਂ ਮਿਲ ਰਹੇ, ਔਰ ਜਿਹੜਾ ਭਾਈਚਾਰਾ ਇਸ ਇੰਡਸਟਰੀ ਨੂੰ ਸਾਂਭ ਰਿਹਾ ਹੈ, ਇਹਨੂੰ ਸਪੋਰਟ ਕਰਨਾ ਚਾਹੁੰਦਾ ਹੈ, ਉਹਦੇ ਨਾਲ ਹੀ ਲੁੱਟ ਖਸੁੱਟ ਹੋ ਰਹੀ ਹੈ. ਸੋ ਮੈਂ ਉਮੀਦ ਕਰਦਾ ਕਿ ਸਾਡੇ ਜਿਹੜੇ ਇਲੈਕਟਿਡ ਆਫੀਸ਼ੀਅਲ ਅੱਜ ਇਸ ਮੌਕੇ 'ਤੇ ਹਰ ਲੈਵਲ 'ਤੇ ਪ੍ਰੋਵਿੰਸ਼ੀਅਲ, ਫੈਡਰਲ ਔਰ ਹਰ ਮਿਊਨਿਸਪਲ ਲੈਵਲ ਦੇ ਪੋਲੀਟੀਸ਼ੀਅਨਸ ਪਹੁੰਚੇ ਹੋਏ ਸੀਗੇ, ਉਹਨਾਂ ਤੱਕ ਜ਼ਰੂਰ ਆਵਾਜ਼ ਪਹੁੰਚੀ ਹੋਏਗੀ. ਲੋਕਾਂ ਨੂੰ ਬਣਦੇ ਹੱਕ ਮਿਲਣੇ ਚਾਹੀਦੇ ਨੇ, ਲੋਕਾਂ ਨੂੰ ਕੰਮ ਕਰਨ ਦਾ ਸੁਖਾਵਾ ਮਾਹੌਲ ਮਿਲਣਾ ਚਾਹੀਦਾ ਹੈ, ਔਰ ਲੋਕਾਂ ਨੂੰ ਬਣਦਾ ਮਿਹਨਤਾਨਾ ਉਹਨਾਂ ਦੀ ਜਿਹੜੀ ਵੇਜਿਸ ਨੇ ਉਹ ਟਾਈਮ ਸਿਰ ਮਿਲਣੀਆਂ ਚਾਹੀਦੀਆਂ ਨੇ, ਨਾ ਕਿ ਵੇਜ ਥੈਫਟ ਹੋਣੀ ਚਾਹੀਦੀ ਹੈ. ਸੋ ਕੈਨੇਡਾ ਵਰਗੇ ਮੁਲਕ ਵਿੱਚ ਆ ਕੇ, ਓਨਟਾਰੀਓ ਵਰਗੇ ਸਭ ਨਾਲੋਂ ਪ੍ਰੋਸਪੈਰਸ ਸੂਬੇ ਵਿੱਚ ਆ ਕੇ ਜੇ ਇਸ ਤਰ੍ਹਾਂ ਦੀ ਲੁੱਟ ਖਸੁੱਟਾਂ ਹੋਣਗੀਆਂ, ਫਿਰ ਅਸੀਂ ਕਿੱਥੇ ਜਾਵਾਂਗੇ? ਸੋ ਇੱਕ ਵਾਰ ਫਿਰ ਜਸਟਿਸ ਫॉर ਟਰੱਕ ਡਰਾਈਵਰਸ ਦੀ ਮੁਹਿੰਮ ਨੂੰ ਐਗਜ਼ੀਕਿਊਟ ਕਰਨ ਵਾਲੀ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਬਾਦ, ਔਰ ਉਮੀਦ ਕਰਦੇ ਹਾਂ ਕਿ ਟਰੱਕਿੰਗ ਇੰਡਸਟਰੀ ਵਿੱਚ ਇੱਕ ਸੁਖਾਵਾ ਮਾਹੌਲ ਔਰ ਇੱਕ ਇੱਜ਼ਤ ਵਾਲਾ ਮਾਹੌਲ ਔਰ ਟਾਈਮ ਸਿਰ ਤਨਖਾਹ ਮਿਲਣੀ ਸ਼ੁਰੂ ਹੋਏਗੀ, ਵਿਦ ਬੈਟਰ ਮਸ਼ੀਨਰੀ ਟੂ ਵਰਕ ਵਿਦ, ਬੈਟਰ ਇਕਵਿਪਮੈਂਟ ਟੂ ਡੀਲ ਵਿਦ. ਹਾਂਜੀ, ਮੇਰਾ ਨਾਮ ਮਨਜਿੰਦਰ ਸਿੰਘ ਆ, ਅਤੇ ਅੱਜ ਅਸੀਂ ਇਕੱਠੇ ਹੋਏ ਸੀਗੇ ਟਾਊਨ ਹਾਲ ਮੀਟਿੰਗ ਦੇ ਵਿੱਚ. ਬੇਸਿਕਲੀ ਇਹ ਮੀਟਿੰਗ ਅੱਜ ਤਾਂ ਰੱਖੀ ਗਈ ਸੀਗੀ ਕਿਉਂਕਿ ਕੁਛ ਇੱਕ ਜਿਹੜੇ ਡਰਾਈਵਰ ਹੈਗੇ ਆ ਅਤੇ ਉਹਨਾਂ ਨੂੰ ਉਹਨਾਂ ਦੀਆਂ ਵੇਜਿਸ ਨਹੀਂ ਮਿਲ ਰਹੀਆਂ ਹੈਗੀਆਂ. ਕਾਫੀ 100 ਆਫ ਡਰਾਈਵਰਸ ਆ ਲਾਈਕ ਮੇਰੀ ਤਰ੍ਹਾਂ, ਅਤੇ ਉਹਨਾਂ ਨੂੰ ਵੇਜ ਥੈਫਟ ਦਾ ਇਸ਼ੂ ਆ ਰਿਹਾ ਆ, ਅਤੇ ਜਿਹੜੇ ਇੰਪਲੋਇਰ ਆ ਉਹ ਵੇਜਿਸ ਨਹੀਂ ਦੇ ਰਹੇ ਹੈਗੇ. ਜਿਹੜੀ ਮੇਰੇ ਨਾਲ ਸਟੋਰੀ ਹੋਈ ਸੀਗੀ ਉਹ ਇੱਦਾਂ ਸੀਗੀ ਕਿ ਮੈਂ 2021 ਦੇ ਵਿੱਚ ਇੱਕ ਕੰਪਨੀ ਦੇ ਵਿੱਚ ਕੰਮ ਕਰਦਾ ਸੀਗਾ, ਅਤੇ ਆਫਟਰ ਕੁਛ ਟਾਈਮ ਕੰਮ ਕਰਨ ਤੋਂ ਬਾਅਦ ਉਹਨਾਂ ਨੇ ਜਿੱਦਾਂ ਮੇਰੀ ਵੇਜ ਪ੍ਰੋਪਰ ਟਾਈਮ 'ਤੇ ਦੇਣੀ ਨਹੀਂ ਦੇ ਰਹੇ ਸੀਗੇ, ਅਤੇ ਉਸ ਦੇ ਕਰਕੇ ਫਿਰ ਮੈਨੂੰ ਉਹ ਕੰਪਨੀ ਨੂੰ ਲੀਵ ਕਰਨਾ ਪਿਆ. ਅਤੇ ਦੈਨ ਉਸ ਤੋਂ ਬਾਅਦ ਜਿਹੜੇ ਮੇਰੇ ਡਿਊਸ ਸੀਗੇ, ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਤੁਸੀਂ ਸਾਨੂੰ ਆਪਣੇ ਜਿਹੜੇ ਮੇਰੇ ਡਿਊਸ ਹੈਗੇ ਆ ਐਟਲੀਸਟ ਉਹ ਤੁਸੀਂ ਪੇ ਕਰ ਦਿਓ, ਕਿ ਕਿਉਂਕਿ ਮੇਰੇ ਵੀ ਖੁਦ ਦੇ ਐਕਸਪੈਂਸਿਸ ਹੁੰਦੇ ਆ ਨਾ. ਅਤੇ ਦੈਨ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਮੇਰੀ ਨਹੀਂ ਸੁਣੀ ਹੈਗੀ, ਅਤੇ ਦੈਨ ਫਿਰ ਮੈਨੂੰ ਨਾ ਚਾਹੁੰਦੇ ਹੋਏ ਵੀ
ਮੈਨੂੰ ਲੇਬਰ ਕੋਡ ਦੇ ਵਿੱਚ ਜਾਣਾ ਪਿਆ, ਜਿੱਥੇ ਮੈਨੂੰ ਤਾਂ ਲੱਗਦਾ ਸੀਗਾ ਕਿ ਲੇਬਰ ਕੋਡ ਮੇਰੀ ਹੈਲਪ ਕਰੂਗੀ ਅਤੇ ਇਹ ਜਲਦੀ ਸੋਲਵ ਹੋ ਜਾਊਗਾ ਇਸ਼ੂ, ਬਟ ਇਹ ਇਸ਼ੂ ਮੈਨੂੰ ਨਹੀਂ ਸੀ ਪਤਾ ਕਿ ਇੰਨਾ ਲੰਬਾ ਹੋਣੇ ਵਾਲਾ ਆ। ਅਤੇ ਅੱਜ ਮੈਨੂੰ 2 ਸਾਲ ਹੋ ਗਏ ਆ ਜਦੋਂ ਤੋਂ ਮੇਰਾ ਬੈਲੈਂਸ ਡਿਊ ਆ। ਮੇਨ ਪ੍ਰੋਬਲਮ ਹੈਗੀ ਆ ਜਿਹੜਾ ਸਿਸਟਮ ਰਨ ਹੁੰਦਾ ਪਿਆ ਆ, ਜਿਹੜਾ ਲੇਬਰ ਕੋਡ ਪ੍ਰੋਗਰਾਮ ਆ ਉਹ ਇਨਫੋਰਸਮੈਂਟ ਨਹੀਂ ਕਰਦਾ ਹੈਗਾ ਪ੍ਰੋਪਰ। ਮੈਂ ਸਾਰੇ ਪ੍ਰੂਫ ਜਿਹੜੇ ਮੇਰੇ ਤੋਂ ਸੀਗੇ ਕਿ ਮੈਂ ਉੱਥੇ ਕੰਮ ਕੀਤਾ ਆ, ਮੈਂ ਸਾਰਾ ਪ੍ਰੂਫ ਪ੍ਰੋਵਾਈਡ ਕੀਤਾ। ਪ੍ਰੂਫ ਪ੍ਰੋਵਾਈਡ ਕਰਨ ਤੋਂ ਬਾਅਦ ਵੀ ਉਹਨਾਂ ਨੇ ਲੇਬਰ ਕੋਡ ਨੇ ਪੇਮੈਂਟ ਆਰਡਰ ਵੀ ਜਾਰੀ ਕੀਤਾ। ਪੇਮੈਂਟ ਆਰਡਰ ਜਾਰੀ ਕਰਨ ਤੋਂ ਬਾਅਦ ਵੀ ਜੇਕਰ ਤੁਹਾਨੂੰ ਵੇਜ ਨਹੀਂ ਮਿਲਦੀ ਹੈਗੀ ਤਾਂ ਇਹਦਾ ਮਤਲਬ ਸਿਸਟਮ ਦੇ ਵਿੱਚ ਕੋਈ ਨਾ ਕੋਈ ਖਾਮੀਆਂ ਆ ਜਿਨ੍ਹਾਂ ਨੂੰ ਇੰਪਲੋਇਰ ਯੂਜ਼ ਕਰ ਰਹੇ ਆ ਅਤੇ ਯੂਜ਼ ਕਰਕੇ ਵਰਕਰਸ ਨੂੰ ਐਕਸਪਲੋਇਟ ਕਰ ਰਹੇ ਆ। ਸੋ ਸਾਨੂੰ ਸਮਝਣਾ ਚਾਹੀਦਾ ਆ ਕਿ ਅਸੀਂ ਕਿਹੜੀ ਕੰਟਰੀ ਦੇ ਵਿੱਚ ਆਏ ਸੀਗੇ, ਆਪਾਂ ਕਿੱਦਾਂ ਦੇ ਡਰੀਮ ਸੀਗੇ, ਬਟ ਉਹ ਡਰੀਮ ਦੇ ਉਲਟ ਹੀ ਸਭ ਕੁਝ ਹੋ ਰਿਹਾ ਆ। ਅੱਜ ਮੇਰੇ ਨਾਲ ਹੋਰ ਮੇਰੇ ਬਹੁਤ ਜ਼ਿਆਦਾ ਦੋਸਤ ਇੱਥੇ ਇਕੱਠੇ ਹੋਏ ਆ ਸਾਰੇ ਜਣੇ, ਅਤੇ ਇਹਨਾਂ ਸਾਰਿਆਂ ਦਾ ਵੀ ਸੇਮ ਇਸ਼ੂ ਆ ਕਿ ਜਿਹੜਾ ਇੰਪਲੋਇਰ ਆ ਉਹਨਾਂ ਨੂੰ ਵੇਜਿਸ ਟਾਈਮ ਸਿਰ ਪ੍ਰੋਵਾਈਡ ਨਹੀਂ ਕਰ ਰਿਹਾ, ਜਾਂ ਪ੍ਰੋਵਾਈਡ ਹੀ ਨਹੀਂ ਕਰ ਰਿਹਾ, ਜਾਂ ਫਿਰ ਆਪਣੀਆਂ ਕੰਪਨੀਆਂ ਨੂੰ ਬੈਂਕਰਪਟ ਕਰ ਰਿਹਾ ਆ। ਸੋ ਅੱਜ ਅਸੀਂ ਟਾਊਨ ਹਾਲ ਮੀਟਿੰਗ ਇਸ ਕਰਕੇ ਰੱਖੀ ਹੈ ਤਾਂ ਜੋ ਕਿ ਅਸੀਂ ਆਪਣੇ ਇਸ਼ੂਜ਼ ਜਿਹੜੇ MP ਆ ਉਹਨਾਂ ਸਾਹਮਣੇ ਰੱਖ ਸਕੀਏ, ਤਾਂ ਜੋ ਕਿ ਉਹ ਸਿਸਟਮ ਨੂੰ ਹੋਰ ਬੈਟਰ ਬਣਾ ਸਕਣ। ਟੈਰੀਓ NDP ਦੇ ਲੀਡਰ ਮੇਰੇ ਨਾਲ ਮੌਜੂਦ ਹੈ। ਗੱਲਬਾਤ ਜਿਹੜੀ ਕਿ ਟਰੱਕਰਸ ਦਾ ਜਿਹੜਾ ਇੱਥੇ ਟਾਊਨ ਹਾਲ ਚੱਲ ਰਿਹਾ ਵੇਜ ਥੈਫਟ ਦੇ ਪਿੱਛੇ। ਵੈਲਕਮ ਟੂ ਪ੍ਰਾਈਮ ਮਿਨਿਸਟਰ ਫਸਟ ਆਫ ਆਲ। Well, it's great to see you again. It's so wonderful to be here. So today we are here because a town hall is going on for the truckers wage theft. How you see it? That wage theft is a serious crime. And our people, they are struggling. They are saying that $40,000 much of wages are stolen by the employers. Why no strict actions by any of the government? You know, every law is only as strong as the ability to enforce it. So you can have all the laws in the world that you want. If government doesn't want to actually crack down on the bad employers, nothing's going to change. So what we need to do is be demanding of the Conservative government in Ontario that they step up, that they enforce the laws, because we know that these employers, the bad employers, are breaking the laws. So we need to fix that. And I think it's really important as the opposition, we've been raising this issue in the legislature with the Conservative government of Doug Ford. So far, they have not supported our call to do something about this. And so it was really important to come today and listen to the truckers themselves speak with such courage, such bravery about what they faced. And I hope that the Conservative government will listen. So province has a PC government. The truckers are saying this is a province and a federal issue. Yes. In the federal issue, federal program, they need an amendment. So you want to say that federal government is also not acting along with the province government? Yeah, absolutely. The federal government has a role to play here as well. One of the important things that they could do is to support the workers who are brought in under the temporary employee program or foreign worker program. But also, we've seen many of these workers misclassified. They're employees, they're not contractors, and so as employees they have a lot of rights that they're not being recognized with right now. So all levels of government have a role to play here. What's really important is we need to see action. We know what the issues are. The truckers have had the courage to come forward because that's not easy, and many of them have faced threats. So they've shown the courage to come together and come forward here today, tell their stories, put a face to it. Now we need government at the federal and the provincial level to actually act. And for us in the opposition, we will continue to hold the government to account. In province, you are in opposition. In the federal, Jagmeet Singh is supporting the Liberals too. So that is also issue. Why not Jagmeet Singh, NDP leader? He is pushing the federal government, the Liberals, to act on these amendments as soon as possible. It's a good point, right? We're in a great position at the federal level. We have a position of power right now where the Trudeau government, we have to continue to hold them to account. So this is one of those areas where we can step up and say, hey, if you want us to continue to allow your government to function, then do something to support those workers. And it was great today to see Hamilton Mountain MPP or Hamilton Centre MP Matthew Green here today from the federal level, because he's been doing a great job of holding this government to account.
When being a media, we go to the public, we take their views. They said slowly we are losing our trust from the politicians. Reason I'm saying that NDP has a government in British Columbia, and same kind of situation is there also. Here we have a PC government in Ontario. The truckers wage theft is there also. You have a government there. So what is the situation there? Why no action has been taken on federal level, or where you have which provinces you have your own government, and here you are in opposition, you are criticizing the PC government. What about the British Columbia government? Well, I can't speak for the BC government, but I do know that they've put in place tougher labor laws. But again, every labor law is only as strong as the ability to enforce it. So I know that our BC NDP government has actually made quite a few moves to strengthen the enforcement of labor legislation. Here in Ontario, we have a government that has chipped away at the rights of working people. So they talk like they're a government of the workers, but when it really comes down to it, they're only ever taking the side of the bosses. We need a government that protects working people. Working people are the ones who need those wages. It's a matter of whether they can continue to keep a roof over their heads, whether their families are going to be fed. And it's so unjust because we know that these truckers, as we heard here today, are doing the most important work. I mean, they are really holding up our economy. Our economy would not function without them. So the abuse of these workers has to be dealt with. And I can say here and now that the NDP government will actually, make sure that we are putting more enforcement in place so that we actually can enforce labor legislation and rules that already exist and toughen up the laws that exist right now so that we protect more workers. You are an opposition leader in Ontario, and another question, serious concern, the carjacking, car thefts. Today also we have a candlelight vigil of an international student who got killed, right? Who got died in that. So being in an opposition, how you see that? Do you know any people whose car got stolen in your near and dear ones or in the Ontario? Well, I can say I've lots of people who had their cars stolen, but nothing like these violent attacks that we're seeing here. It's deeply concerning. We know that a lot of people are feeling very vulnerable right now. It was such a terrible tragedy here. And I think the government needs to be working with vehicle manufacturers to put in place mechanisms to Which government? support them. I would say the provincial government again. And provincial government says is the federal. They bail reforms, they don't leave. Isn't this something yes. though? Isn't it frustrating though to have all of these different levels of government saying, no, it's their fault or it's their fault. It's not my responsibility, it's their responsibility. We need to stop playing these games. Governments need to take responsibility. We've seen it over and over again where I call it jurisdictional ping pong, right? But Canadian vehicles are going across the seas. Yeah. It's going So overseas. the federal government has a role to play because, of course, they control the ports and what's going in and out, and we need to see that enforcement at the ports. So whose failure is this? I think it's a failure at all levels. All levels. I think that you need to see better enforcement. The provincial government should be talking to vehicle manufacturers about mechanisms that can help to protect those cars so they're not as easily stolen. Federal government absolutely has to crack down though, because we know that what's happening is they're stolen here and then they're shipped the next morning, and that's it. But what's really concerning to me too is the violent aspect of this, because nobody wants to lose a vehicle. That's terrible. But when you start to talk about people's lives being put at risk, that's an even different level of concern. And I'm really sorry to hear about the tragedies that have happened. And we need our law enforcement to be taking this seriously. We need the provincial government to take it seriously. Thank you very much. You're welcome. Thank you so much. ਮੇਰਾ ਨਾਮ ਨਵੀ ਔਜਲਾ ਆ ਤੇ ਮੈਂ ਲੇਬਰ ਕਮਿਊਨਿਟੀ ਸਰਵਿਸਿਜ਼ ਆਫ ਪੀਓ ਤੇ ਐਗਜ਼ੀਕਿਊਟਿਵ ਡਾਇਰੈਕਟਰ ਆ, ਨਾਲੇ ਜਸਟਿਸ ਫॉर ਟਰੱਕ ਡਰਾਈਵਰਸ, ਨਾਲੇ ਇੱਕ ਆਰਗੇਨਾਈਜ਼ਰ। ਸੋ ਅੱਜ ਇਹ ਟਾਊਨ ਹਾਲ ਰੱਖਿਆ ਗਿਆ ਟਰੱਕ ਡਰਾਈਵਰਸ ਵੱਲੋਂ ਤਾਂ ਕਿ ਅਸੀਂ ਸਰਕਾਰ ਤੱਕ ਆਵਾਜ਼ ਉਠਾਈਏ ਵੀ ਕਿਹੜੇ ਪ੍ਰੋਬਲਮਸ ਆ ਰਹੇ ਨੇ ਡਰਾਈਵਰਸ ਨੂੰ ਟਰੱਕਿੰਗ ਇੰਡਸਟਰੀ ਦੇ ਵਿੱਚ। ਤੇ ਇੱਕ ਜਿਹੜਾ ਬਹੁਤ ਵੱਡਾ ਪ੍ਰੋਬਲਮ ਆ ਉਹ ਵੇਜ ਥੈਫਟ ਦਾ ਆ। ਸੋ ਜਿਹੜੇ ਕਾਫੀ ਕੰਪਨੀਜ਼ ਜਾਂ ਇੰਪਲੋਇਰਸ ਨੇ ਵਧੀਆ ਵੀ ਹੈਗੇ ਨੇ, ਪਰ ਕਾਫੀ ਇੰਪਲੋਇਰਸ ਹੱਕ ਨਹੀਂ ਦੇ ਰਹੇ ਇੰਪਲੋਈਜ਼ ਨੂੰ, ਉਹਨਾਂ ਦੇ ਵੇਜਸ ਮਾਰੇ ਜਾਂਦੇ ਨੇ। ਤੇ ਪ੍ਰੋਬਲਮ ਕੀ ਹੈ ਵੀ ਜਦੋਂ ਵਰਕਰਸ ਕੰਪਲੇਂਟ ਫਾਈਲ ਵੀ ਕਰਦੇ ਨੇ ਸਰਕਾਰ ਦੇ ਨਾਲ, ਇੱਕ ਤਾਂ ਟਾਈਮ ਬਹੁਤ ਲੱਗਦਾ ਆ, ਜਦੋਂ ਪੇਮੈਂਟ ਆਰਡਰ ਮਿਲਦੀ ਵੀ ਆ ਉਹ ਸਰਕਾਰ ਆਪ ਨਹੀਂ ਇਨਫੋਰਸ ਕਰਦੀ, ਨਾਲੇ ਇੰਪਲੋਇਰਸ ਲਈ ਕੋਈ ਕੌਨਸੀਕੁਐਂਸ ਨਹੀਂ ਹੈਗੇ। ਸੋ ਇੱਥੋਂ ਇਹ ਪਤਾ ਲੱਗ ਰਿਹਾ ਵੀ ਜਿਹੜੇ ਇੰਪਲੋਇਰਸ ਨੇ ਉਹ ਡਰਦੇ ਨਹੀਂ ਲਾਅ ਤੋੜਨ ਤੋਂ। ਸੋ ਅਸੀਂ ਅੱਜ ਬੇਨਤੀ ਕਰ ਰਹੇ ਸਰਕਾਰ ਨੂੰ ਵੀ ਉਹਨਾਂ ਨੂੰ ਚੇਂਜਸ ਬਣਾਉਣ ਦੀ ਲੋੜ ਆ ਤਾਂ ਕਿ ਜਿਹੜੇ ਲਾਅ ਨੇ ਉਹ ਸਖਤੀ ਨਾਲ ਲਾਗੂ ਹੋਣ ਤੇ ਵਰਕਰਸ ਨੂੰ ਪ੍ਰੋਟੈਕਟ ਕੀਤਾ ਜਾਵੇ। ਇੱਥੇ ਜੋ ਅਸੀਂ ਜਸਟਿਸ ਫॉर ਟਰੱਕ ਰੈਲੀਜ਼ ਤੇ ਪਹੁੰਚੇ ਸੀਗੇ, ਜੋ ਉਹਨਾਂ ਦੀ ਗੱਲ ਚੱਲ ਰਹੀ ਆ ਵੇਜ ਥੈਫਟ ਦੀ ਐਕਸਪਲੋਇਟੇਸ਼ਨ ਦੇ ਵਿੱਚ, ਹਮੇਸ਼ਾ ਸਾਡੇ ਗਵਰਨਮੈਂਟ ਦਾ ਇਹ ਸਟੈਂਡ ਹੈਗਾ ਵੀ ਜਿਨ੍ਹਾਂ ਨੇ ਕੰਮ ਕੀਤਾ
ਉਹਨਾਂ ਨੂੰ ਹੱਕ ਦੇ ਪੈਸੇ ਜਿਹੜੇ ਹੈਗੇ ਉਹ ਮਿਲਣੇ ਚਾਹੀਦੇ ਆ। ਸੋ ਅੱਜ ਜੋ ਸਾਨੂੰ ਕੰਸਰਨ ਜੋ ਵੱਖ-ਵੱਖ ਐਗਜ਼ਾਮਪਲਸ ਤੋਂ ਮਿਲਿਆ, ਅਸੀਂ ਉਹਨਾਂ ਦੇ ਉੱਤੇ ਵੀ ਹੋਰ ਕੋਸ਼ਿਸ਼ ਕਰਾਂਗੇ ਵੀ ਆਪਾਂ ਜਿਹੜੀ ਜਸਟਿਸ ਹੈਗੀ ਆ, ਜੋ ਸਿਸਟਮ ਬਣਿਆ ਹੈਗਾ ਵੀ ਉਹਨੂੰ ਕਿਵੇਂ ਤੇਜ਼ੀ ਨਾਲ ਅਸੀਂ ਜੋ ਡਰਾਈਵਰਸ ਹੈਗੇ ਆ ਉਹਨਾਂ ਨੂੰ ਵੇਜ ਜਿਹੜੇ ਆਪਣੇ ਫੇਅਰਨੈਸ ਦੇ ਵਿੱਚ ਮਿਲ ਸਕਣ ਛੇਤੀ ਤੋਂ ਛੇਤੀ, ਅਤੇ ਨਾਲ ਦੀ ਨਾਲ ਜੋ ਲਾਅ ਦੀ ਸਖਤਾਈ ਜਿੱਥੇ ਚਾਹੀਦੀ ਹੈਗੀ ਹੈ ਪ੍ਰੋਵਿੰਸ਼ੀਅਲ ਗਵਰਨਮੈਂਟ ਦੇ ਹੱਕ ਦੇ ਵਿੱਚ ਹੈਗੀ ਆ, ਉਹਦੇ ਉੱਤੇ ਵੀ ਅਸੀਂ ਜੋ ਅੱਜ ਵਿਚਾਰਾਂ ਮਿਲੀਆਂ ਅਸੀਂ ਆਪਣੇ ਮਿਨਿਸਟਰੀ ਨੂੰ ਨਾਲ ਜਾ ਕੇ ਕੱਲ੍ਹ ਨੂੰ ਗੱਲ ਵੀ ਕਰ ਸਕਦੇ ਹਾਂ ਵੀ ਇਹ ਜੋ ਸਾਡੇ ਕਮਿਊਨਿਟੀ ਦੇ ਇਸ਼ੂ ਆ ਰਹੇ ਆ ਉਹਦੇ ਉੱਤੇ ਅਸੀਂ ਕੰਮ ਕਰਨਾ। ਬਟ ਸਭ ਤੋਂ ਵੱਡੀ ਗੱਲ ਹੈਗੀ ਆ ਵੀ ਜਿਨ੍ਹਾਂ ਨੇ ਆਪਣੇ ਕਮਾਈ ਕੀਤੀ ਹੈਗੀ ਆ ਉਹਨਾਂ ਦਾ ਹੱਕ ਬਣਦਾ, ਉਸ ਦੇ ਲਈ ਅਸੀਂ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਟਰੱਕਰ ਵੀਰਾਂ ਦੇ ਨਾਲ ਪਹੁੰਚੇ ਹਾਂ ਅਤੇ ਉਹਨਾਂ ਦੇ ਨਾਲ ਸਾਥ ਦੇਵਾਂਗੇ। ਹਾਂਜੀ, ਸੋ ਸਾਡੀ ਸਰਕਾਰ ਨੇ ਇਸ ਇਸ਼ੂ 'ਤੇ ਐਕਸ਼ਨ ਲਿਆ ਹੋਇਆ ਹੈਗਾ ਆ। ਮਿਸ ਕਲਾਸੀਫਿਕੇਸ਼ਨਸ 'ਤੇ ਵੀ ਇਹ 'ਤੇ ਸਟ੍ਰਿਕਟ ਐਕਸ਼ਨ ਲਿਆ ਜਾ ਰਿਹਾ ਹੈਗਾ ਆ। ਸੋ ਆਈ ਥਿੰਕ ਪ੍ਰੋਵਿੰਸ਼ੀਅਲ ਲੈਵਲ 'ਤੇ ਹਜੇ ਇਹ ਡਿਸਾਈਡ ਕਰਨਾ ਰਹਿੰਦਾ ਹੈਗਾ ਆ ਵੀ ਮਿਸ ਕਲਾਸੀਫਿਕੇਸ਼ਨ ਦੀ ਜਿਹੜੀ ਅੱਜ ਗੱਲਬਾਤ ਹੋ ਰਹੀ ਸੀਗੀ ਵੀ ਉਹ ਕਿਹਨੂੰ ਪ੍ਰੂਵ ਕਰਨਾ ਪੈਂਦਾ ਹੈਗਾ ਆ। ਇਸ ਫੈਡਰਲ ਲੈਵਲ 'ਤੇ ਅੱਜ ਜੋ ਹੈਗਾ ਆ employer ਦੀ ਹੀ ਡਿਊਟੀ ਬਣਦੀ ਹੈਗੀ ਆ, ਐਂਡ employer is responsible to make sure that their employees are not misclassified. Baki jo wage theft di vi gal hegi a, those issues can be solved at the labor court, and I'm really here today to listen to all of the issues. So jehde truck drivers ne kei issues bring up kite hege a, main address karungi. Sada Minister of Labour Seamus O'Regan de naal vi inna di meeting hoi hegi a kuch din pehla. So we are open and all ears to make sure jehde bhi truckers de issues hege a oh sahi tarike ਨਾਲ ਰਿਜ਼ੋਲਵ ਕੀਤੇ ਜਾ ਸਕਣ। ਆਲਰੇਡੀ ਐਕਸ਼ਨ ਲਿਆ ਗਿਆ ਹੈਗਾ ਆ। ਮਿਸ ਕਲਾਸੀਫਿਕੇਸ਼ਨ ਇਜ਼ ਨਾਟ ਅਲਾਉਡ, ਸੋ ਇਟਸ ਵੈਰੀ ਕਲੀਅਰ ਵੀ ਜਿਹੜੀ ਵੀ ਕੰਪਨੀ ਕੋਈ ਕਿਸੇ EMPLOYEE ਨੂੰ ਮਿਸ ਕਲਾਸੀਫਾਈ ਕਰਦੀ ਹੈਗੀ ਆ, there are penalties that they will face, and so hopefully there is no misclassification, but there are options ਦਿੱਤੀਆਂ ਜਾ ਰਹੀਆਂ ਹੈਗੀਆਂ ਨੇ, ਟਰੱਕਰਸ ਨੂੰ ਵੀ ਦਿੱਤੀਆਂ ਜਾ ਰਹੀਆਂ ਨੇ, employers ਨੂੰ ਵੀ ਦਿੱਤੀਆਂ ਜਾ ਰਹੀਆਂ ਨੇ, but you have to pick a line, and I think this is where the issue stands. So I want to thank Justice for Truckers and lots of organizations ਜਿਹੜੇ ਇਸ ਇਸ਼ੂਸ 'ਤੇ ਅਵੇਅਰਨੈਸ ਵੀ ਲਿਆ ਰਹੇ ਨੇ, ਅਤੇ ਉਹ ਟਰੱਕ ਡਰਾਈਵਰਸ ਨੂੰ ਅਤੇ employers ਨੂੰ ਵੀ ਇਸ ਪ੍ਰੋਸੈਸ ਦੇ ਥਰੂ ਐਜੂਕੇਟ ਕਰ ਰਹੇ ਨੇ।